ब्रेक तो बाद एक बार फिर हाजिर हाँ जी। तो ब्रेक से जाने तो पहला जिमें मैं थानू सारे दसिया जी साढ़े दर्शकों कि सेहत की गल आप हमेशा करी दी है। सेहत ठीक हो सारा कुछ ठीक लगता है, सेहत ठीक नहीं है तो चाहे जिन्या मर्जी खुशियां हो जिन्ना मर्जी साढ़े को करोड़ा डालर पिया तो वह फिर चंगा नहीं लगता। सेहत ठीक होनी बहुत जरूरी है। बाकी चलो आप कह दें परमात्मा के हाथ वास है, पर परमात्मा तो बाद अगर गल करिए तो डॉक्टर के हाथ वास है। डॉक्टर की गल करिए डॉक्टर नवदीप शर्मा साढ़े जुड़ते हैं जेडे कि PhD ने आयुर्वेद के बहुत सारे लोग वैसे जिमें हकीम टाइप होंगे ने पर इन्होंने बकायदा यदी विद्या स्टडी की हुई है। बकायदा इन्हों के उत्थे कॉलेज ने हॉस्पिटल ने जेडे तुम देखते हो साढ़े जस पंजाबी अक्सर देखते रहने। सो अज उन्हां नाल गल करांगे सेहत बारे और खास तौर पर साड़ी सेहत जिहड़ी है वह ठीक किवें रह सकती है, जो कह लो कि बीमार होण तों पहला ठीक किवें रहीए। जुड़ते हैं डॉक्टर नवदीप शर्मा जी नाल। जी डॉक्टर साहब सत श्री अकाल जी, बहुत बहुत स्वागत जी। चलो अच्छा असी जी गल शुरू अज करनी है। मैं इस गल तो करता क्योंकि मैं मेरे सामने जी गल होंगी वो मैं ज़्यादा तुहाडे नाल करता हुंदा। जिहड़ा आयुर्वेद है एक तो दुनिया फिर वापस आयुर्वेद वाल आ गई है। मेरे ख्याल 70-80% लोग फिर आयुर्वेद की गल करते हैं, आयुर्वेद दी जड़ियां बूटियां की गल करते हैं, आयुर्वेद की दवाई की गल करते हैं, आयुर्वेद की जिहड़ा कोई प्रोडक्ट है फूड प्रोडक्ट उन्हां दी गल करते हैं। सो आयुर्वेद का सिद्धांत की है? देखो आयुर्वेद का जग्गी जी सब तो पहला सिद्धांत है स्वास्थ्य स्वास्थ्य रक्षण मातुरस्य विकार प्रशमनम। स्वास्थ्य व्यक्ति जिहड़ा वा वो अपनी जीवन शैली ते खान पीन दे नाल पहले ही अपने आप नूं ठीक रखे, बीमारी होण ही ना देवे ते आतुरस्य विकार प्रशमनम जे कोई रोगी हो गया वा ते उहदा रोग दूर किया जा सके। खास जे किसी का रोग दूर करना वा अक्सर लोग की करते ने जी जदों आपां रोग दूर करन दी गल करदे आ क्योंकि सानू एलोपैथी की आदत पै चुकी है जी। मान लो फीवर होया आपा क्रोसिन खादी बुखार लग गया, टेंपरेरी लग गया। आयुर्वेद च भी बड़ी बड़ी लोकी भूल जांदे ने कि आहार विहार ते औषध आयुर्वेद तीनों चीजां इकट्ठियां दसदा रोग नूं खत्म करन वास्ते। आहार मतलब तुसी डाइट की लै रहे हो, विहार मतलब तुहाडी जीवन शैली किहो जी है, ते तीजे नंबर ते लास्ट च आयुर्वेद कहिंदा वा कि कोई दवाई या कोई औषध तुसी इस्तेमाल करो। बेसिकली आयुर्वेद दा सिद्धांत ही है वै कि आपां तीन चीजां दा पालन करके रोग नूं जड़ों खत्म कर सकदे। ये बहुत वधिया सिद्धांत, बहुत वधिया सिद्धांत। इहदा आम तौर ते की हुंदा जिहड़े डॉक्टर असीं देखदे आ वो कहिंदे वी जदों बंदा मर जाए वी ढिल्ला मिठा हुंदा तो वो पहला कहिंदे वी आ जा गोली खा लै तैनूं बुखार हो जाणा, ते आयुर्वेद जिहड़ा वह कहिंदा वी पहला तुसीं कोशिश करो वी खाण पीण दे नाल ही ठीक हो जाओ। एक जिहड़ी समस्या सब तो वड्डी हैगी आ कि इहदे नाल परहेज जिहड़ा वो किन्ना कु जरूरी है। मेरे को एक सवाल भी आया सी कनेडा तो किसी ने किया सीगा, बलविंदर कौर सी शायद इतों मिसी सागा तो, वो कहते मैं नागा पै जाता दवाई खानी जदों है भी नागा दो तीन दिन का पै जाता भी वह की नुकसान आ जा मतलब परहेज जिहड़ा किन्ना कु जरूरी है? देखो दोनों ही चीजा बहुत जरूरी है। उसका कारण की है कि अगर आप आयुर्वेद की गल करिए आयुर्वेद च एक श्लोक आंदा, श्लोक नहीं बोलांगा पंजाबी च कहांगा, बड़ी हासे वाली गल लगेगी तुहानू कि उहदे च कहा जांदा है कि जे कोई बंदा परहेज करदा वै ते उहनू किसे दवाई की लोड़ नहीं है, जे कोई बंदा परहेज नहीं करदा वै उहनू भी किसे दवाई की लोड़ नहीं है। जिहड़ा परहेज करदा उहने जिहड़ा बीमार नहीं होना, जिहड़ा परहेज नहीं करदा उहने ठीक नहीं होना, उहने जिन्नी मर्जी वधिया दवाई खवा लो। इही कारण है आयुर्वेद च श्लोक है जी प्रॉपर MD दा जदों एंट्रेंस में टेस्ट दित्ता तां उहदे च क्वेश्चन आया सी अच्छा श्लोक नूं एक्सप्लेन करो, कि उहदा चाहिए सी कि जिहड़ा परहेज करदा उहनूं दवाई दी लोड़ नहीं, जिहड़ा परहेज नहीं करदा उहनूं भी दवाई दी लोड़ नहीं। परहेज दी इन्नी ज्यादा इंपोर्टेंस है आयुर्वेद च। अक्सर जदों पेशेंट्स दा मैं इलाज करदा वां, देखो दवाई दा कोई एक नागा पै जावे ना एक अद्धी डोज दा फिर भी शरीर सह सकदा है, बहुता नागा नहीं। बड़ी बड़ी पेशेंट साढ़े कोल ऐसे आंदे ने दवाई शुरू करदे ने, महीने की दवाई होंगी है ढाई महीनों मुकाते हैं, तीन महीने मुकाते हैं। ये बिल्कुल एक गल हुई साढ़े भी घरे इदा हुई है, तो कहते आराम नहीं आया आराम नहीं आया, तो मैं एक दिन देखा महीने की दवाई सी तो महीना का तकरीबन हो ही गया दवाई लैनू, तो मैं खड़का के देखा तो शीशी मैंने वाहवा लगी भरी हुई, मैं गोलियां गिणिया तो सिर्फ अठ घट मतलब चार दिन गोली खाधी महीने, चार दिन दवाई खाधी बाकी दिन खाधी नहीं। बिल्कुल तो ये कारण जगी हाँ जी कि सानू अज आदत पै गई है कि हुण देखो क्रोसिन खाली
ਕੋਈ ਪੇਨ ਕਿਲਰ ਖਾ ਲਿਆ, ਉਹ ਤਾਂ ਦੇਖੋ ਲੋੜ ਪੈਣ ਤੇ ਖਾਣ ਲਈ ਦਵਾਈਆਂ ਨੇ। ਹੁਣ ਮੈਂ ਐਗਜ਼ਾਮਪਲ ਦੇਣਾ ਤੁਹਾਨੂੰ ਕਿ ਅੱਜ ਮੰਨ ਲਓ ਕਿਸੇ ਨੂੰ ਨੀਂਦ ਨਹੀਂ ਆ ਰਹੀ ਜੀ, ਹੁਣ ਨੀਂਦ ਨਹੀਂ ਆਉਣ 'ਚ ਬੰਦਾ ਐਲੋਪੈਥਿਕ ਗੋਲੀ ਖਾਏਗਾ ਤੇ ਉਹਨੂੰ ਨੀਂਦ ਆ ਜਾਏਗੀ ਜੀ, ਲੇਕਿਨ ਉਹ ਐਲੋਪੈਥਿਕ ਗੋਲੀ ਅੱਜ ਖਾਓਗੇ ਅੱਜ ਨੀਂਦ ਆਏਗੀ ਲੱਗ ਜਾਏਗੀ। ਆਯੁਰਵੈਦਿਕ ਦਵਾਈ ਅਗਰ ਨੀਂਦ ਦੀ ਕੋਈ ਅੱਜ ਖਾਏਗਾ ਉਹਨੂੰ ਔਨ ਦਾ ਸਪੋਟ ਨੀਂਦ ਨਹੀਂ ਆਏਗੀ, ਲੇਕਿਨ ਜਦੋਂ ਹਫ਼ਤਾ 10 ਦਿਨ ਉਹ ਲਗਾਤਾਰ ਖਾਏਗਾ ਪਰਹੇਜ਼ ਦਾ ਪਾਲਣ ਕਰੇਗਾ ਉਹਨੂੰ ਨੀਂਦ ਦੀ ਦਵਾਈ ਦੀ ਲੋੜ ਹੀ ਨਹੀਂ ਰਹੇਗੀ, ਉਸ ਆਯੁਰਵੈਦਿਕ ਦਵਾਈ ਦੀ ਵੀ ਲੋੜ ਨਹੀਂ ਨਹੀਂ ਰਹੇਗੀ। ਮਤਲਬ ਥੋੜਾ ਕਨਸੈਪਟ ਅਲੱਗ ਹੈ ਜਿਹੜਾ ਲੋਕਾਂ ਨੂੰ, ਕਿਉਂਕਿ ਆਦਤ ਐਲੋਪੈਥੀ ਦੀ ਪੈ ਗਈ ਹੈ ਉਸ ਕਰਕੇ ਕੀ ਹੁੰਦਾ, ਇੱਕ ਤਾਂ ਸਾਡੀ ਆਯੁਰਵੈਦ ਚ ਦੇਖੋ ਹੁਣ ਚੂਰਨਾਂ ਨੂੰ ਕੈਪਸੂਲਾਂ ਚ ਬਦਲਿਆ ਗਿਆ ਹੋਇਆ ਵਾ, ਐਕਸਟ੍ਰੈਕਟਸ ਨੂੰ ਕੈਪਸੂਲਾਂ ਚ ਬਦਲਿਆ ਗਿਆ, ਫਿਰ ਵੀ ਉਹ ਜਿਹੜੀਆਂ ਛੋਟੀਆਂ ਛੋਟੀਆਂ ਐਲੋਪੈਥੀ ਗੋਲੀਆਂ ਨੇ ਉਹਨਾਂ ਨੂੰ ਵੱਡੇ ਹੀ ਨੇ ਜ਼ਿਆਦਾ ਹੀ ਨੇ, ਤੇ ਕਈ ਵਾਰੀ ਬੰਦੇ ਕਹਿੰਦੇ ਨੇ ਯਾਰ 4 ਕੈਪਸੂਲ ਖਾਣੇ ਮੈਂ ਇੱਕ ਵਾਰੀ, ਉਹਨਾਂ ਲੱਗਦਾ 4 ਕੈਪਸੂਲ ਤੇ ਬਹੁਤ ਜ਼ਿਆਦਾ ਨੇ, ਮੈਂ ਤੇ ਕੱਲੀ ਇੱਕ ਛੋਟੀ ਨਿੱਕੀ ਜਿਹੀ ਗੋਲੀ ਖਾਂਦਾ ਸੀ, ਤੇ ਉਹਦਾ ਕਾਰਨ ਵੀ ਇਹਦੇ ਨਾਲ ਕੀ ਬਣ ਜਾਂਦਾ ਕਿ ਲੋਕੀ ਕਈ ਵਾਰੀ ਡਰਦੇ ਆ ਘੱਟ ਖਾਂਦੇ ਨੇ ਦਵਾਈ, ਪੂਰੀ ਖਾਂਦੇ ਹੀ ਨਹੀਂ ਜਿੰਨੀ ਖਾਣੀ ਹੁੰਦੀ ਹੈ, ਕਈ ਵਾਰੀ 2.5-2.5 3-3 ਮਹੀਨੇ ਲਗਾ ਦਿੰਦੇ ਨੇ ਮਹੀਨੇ ਦੀ ਦਵਾਈ 'ਚ, ਪਰਹੇਜ਼ ਜਿਹੜਾ ਹੈ ਉਹ ਬਹੁਤ ਔਖਾ ਕਰਦੇ ਨੇ, ਉਹ ਕਹਿ ਕਹਿ ਕੇ ਕਰਾਉਣਾ ਪੈਂਦਾ ਸਾਨੂੰ ਯਾਦ ਕਰਾ ਕੇ ਕਿ ਦੇਖੋ ਜੀ ਕਾਲ ਕਰਨਗੇ ਮੇਰੇ ਡਾਕਟਰ ਤੋਂ ਪਰਹੇਜ਼ ਕਰ ਰਹੇ ਹੋ ਜੀ, ਉਹ ਬਸ ਦਵਾਈ ਪ੍ਰੋਪਰ ਖਾ ਰਹੇ ਆ ਜੀ, ਪਰਹੇਜ਼ ਮਾੜਾ ਮੋਟਾ ਰਹਿ ਜਾਂਦਾ ਵਾ, ਲੇਕਿਨ ਸਭ ਤੋਂ ਜ਼ਰੂਰੀ ਜਿਹੜਾ ਵਾ ਜੀ ਜੇ ਠੀਕ ਹੋਣਾ ਵਾ ਤੇ ਉਹ ਪਰਹੇਜ਼ ਹੈ। ਮਤਲਬ ਜੇ ਦਵਾਈ ਲਈ ਹੈ ਤਾਂ ਖਾਣੀ ਵੀ ਪੈਣੀ ਹੈ ਉਹ? ਬਿਲਕੁਲ ਜੀ ਬਿਲਕੁਲ, ਜੇ ਉਹਦਾ ਪਈ ਸ਼ੀਸ਼ੀ ਜੇ ਪਈ ਹੈ ਤਾਂ ਉੱਥੇ ਉਹਨੇ ਆਰਾਮ ਨਹੀਂ ਦੇਣਾ, ਜੇ ਕੈਪਸੂਲ ਡੱਬੀ 'ਚ ਪਏ ਨੇ ਤਾਂ ਉਹਨਾਂ ਨੇ ਆਰਾਮ ਨਹੀਂ ਦੇਣਾ, ਇਹ ਸਾਡੇ ਅਕਸਰ ਪ੍ਰੋਬਲਮ ਇਹ ਹੈਗੀ ਹੈ। ਅੱਛਾ, ਅਸੀਂ ਡਾਕਟਰ ਸਾਹਿਬ ਇੱਕ ਗੱਲ ਕਰੀਏ, ਸਾਡੇ ਇੱਥੇ ਆਂਟੀ ਨੇ ਜਸਵਿੰਦਰ ਕੌਰ, ਉਹਨਾਂ ਦਾ ਰੈਸਟੋਰੈਂਟ ਕੰਮ ਉਮਰ ਤਾਂ ਕਾਫੀ ਹੈ ਪਰ ਕੰਮ ਕੁੰਮ ਕਰਦੇ ਹਜੇ, ਉਹ ਕਹਿੰਦੇ ਵੀ ਪੁੱਛੀ ਮੇਰੇ ਲੋਕ ਕਾਲ ਕੁਲ ਤਾਂ ਮੈਂ ਤਾਂ ਹੁੰਦੀ ਨਹੀਂ ਹੈਗੀ, ਅਤੇ ਮੈਨੂੰ ਪੁੱਛੀ ਉਹਨਾਂ ਦੇ ਕਹਿੰਦਾ ਗੋਡਿਆਂ ਦੀ ਅਤੇ ਇਹਦੀ ਬੈਕ ਦੀ ਭਾਰ ਵਾ ਮੇਰੇ ਖਿਆਲ ਭਾਰ ਵੀ ਕਾਫੀ ਹੈ, ਅਤੇ ਪ੍ਰੋਬਲਮ ਹੈਗੀ ਉਹਦਾ ਕੋਈ ਹੱਲ ਹੈਗਾ ਗੋਡਿਆਂ ਦੀ ਜਿਵੇਂ ਪ੍ਰੋਬਲਮ ਅਤੇ ਬੈਕ ਦੀ ਪ੍ਰੋਬਲਮ ਹੁੰਦੀ ਮੈਂ? ਦੇਖੋ ਜਦੋਂ ਵੀ ਜੱਗੀ ਜੀ ਬੰਦੇ ਦਾ ਵੇਟ ਵਧੇਗਾ ਏਜਿੰਗ ਦੇ ਨਾਲ ਨਾਲ, ਜਿਸ ਤਰ੍ਹਾਂ ਸਾਡੀ ਏਜਿੰਗ ਹੋਣੀ ਹੈ, ਸਾਡੇ ਜਿਹੜੀਆਂ ਥਾਈਸ ਦੇ ਮਸਲਸ ਨੇ, ਜਿਹੜੇ ਪੱਟਾਂ ਦੇ ਮਸਲਸ ਨੇ ਥਾਈਸ ਦੇ, ਇਹਨਾਂ ਦਾ ਸਭ ਤੋਂ ਘੱਟ ਆਪਾਂ ਕੰਮ ਕਰਦੇ ਹਾਂ। ਇਹ ਪੁਰਾਣੇ ਟਾਈਮ ਤੇ ਜਦੋਂ ਕੋਈ ਉਹ ਕੱਪੜੇ ਵਾਲੀ ਮਸ਼ੀਨਾਂ ਹੁੰਦੀਆਂ ਸੀ ਜਾਂ ਗੋਡਿਆਂ ਦੇ ਭਾਰ ਆਪਾਂ ਬਹਿੰਦੇ ਸੀ ਜਦੋਂ ਟਾਇਲਟ ਜਾਣਾ ਹੁੰਦਾ ਸੀ, ਇਹਨਾਂ ਚੀਜ਼ਾਂ ਦੇ ਨਾਲ ਸਾਡੇ ਥਾਈਸ ਦੇ ਮਸਲਸ ਜਿਹੜੇ ਨਾ ਸਟਰੋਂਗ ਹੁੰਦੇ ਸੀ, ਅੱਜ ਤੇ ਗੋਡਿਆਂ ਦੇ ਭਾਰ ਬਹਿਣਾ ਹੀ ਮੋਸਟਲੀ ਮਨਾ ਕੀਤਾ ਹੁੰਦਾ ਵਾ, ਚਲੋ ਬਜ਼ੁਰਗਾਂ ਤੇ ਕੀਤਾ ਜਾਂ ਜਵਾਨ ਆਪੇ ਹੀ ਨੀ ਬਹਿੰਦੇ, ਉਹ ਕਹਿੰਦੇ ਆਪਾਂ ਵੀ ਨੀ ਬਹਿੰਦੇ ਜੀ ਗੋਡਿਆਂ ਭਾਰ, ਉਹਦੇ ਨਾਲ ਥਾਈ ਮਸਲ ਵੀਕ ਹੋ ਜਾਂਦੇ ਨੇ, ਥਾਈ ਮਸਲ ਵੀਕ ਹੋਣ ਕਰਕੇ ਸਾਡੀਆਂ ਜਿਹੜੀਆਂ ਦੋਨੋਂ ਹੱਡੀਆਂ ਨੇ ਗੋਡਿਆਂ ਦੀਆਂ ਉਹ ਇੱਕ ਦੂਜੇ ਦੇ ਕੋਲ ਆ ਜਾਂਦੀਆਂ ਨੇ, ਹੁਣ ਜਦੋਂ ਸਰੀਰ ਦਾ ਵੇਟ ਉਹਦੇ ਉੱਪਰ ਪੈਂਦਾ ਹੋਵੇ ਤੇ ਉਹ ਹੱਡੀਆਂ ਆਪਸ 'ਚ ਰਗੜ ਖਾਂਦੀਆਂ, ਉਹਦੇ ਕਰਕੇ ਜਿਹੜੀ ਪ੍ਰੋਬਲਮ ਹੈ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ, ਔਰ ਇਹਦਾ ਹੱਲ ਹੈ, ਮੈਂ ਨਹੀਂ ਕਹਾਂਗਾ ਕਿ 100% ਠੀਕ ਹੋ ਜਾਣਗੇ, ਲੇਕਿਨ ਹਾਂ ਇਹਦਾ ਹੱਲ ਹੈਗਾ ਜੀ। ਜੀ ਡਾਕਟਰ ਸਾਹਿਬ, ਨਾਲ ਨਾਲ ਕਾਲਾਂ ਦਾ ਵੀ ਅਸੀਂ ਸ਼ੁਰੂ ਕਰ ਲਿਆ ਸਿਲਸਿਲਾ, 400 ਜੀ ਕਾਲਾਂ ਦਾ ਵੀ ਮੇਰੇ ਖਿਆਲ ਡਾਕਟਰ ਸਾਹਿਬ ਸ਼ੁਰੂ ਕਰ ਦਿੱਤੀ ਨਾਲ ਨਾਲ ਸਿਲਸਿਲਾ, ਮੈਂ ਸਵਾਲ ਤਾਂ ਸੀਗੀ ਮੇਰੇ ਕੋਲ ਇੱਕ ਦੋ ਹੋਰ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ, ਡਾਕਟਰ ਸਾਹਿਬ ਨੂੰ ਸਵਾਲ ਕਰ ਸਕਦੇ ਹੋ। ਹੈਲੋ, ਕੱਟ ਗਈ ਕਾਲ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਰਹੋ ਜੀ ਤੁਸੀਂ। ਹੈਲੋ, ਹਾਂਜੀ ਹਾਂਜੀ, ਹਾਂਜੀ ਹਾਂਜੀ, ਮਾਸੀ ਜੀ, ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਡਾਕਟਰ ਸਾਹਿਬ? ਨਵੀਨ ਸ਼ਰਮਾ ਨੂੰ ਸਤਿ ਸ਼੍ਰੀ ਅਕਾਲ ਬੇਟਾ, ਡਾਕਟਰ ਸਾਹਿਬ ਜੀ। ਹਾਂਜੀ ਡਾਕਟਰ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਹੈਲੋ, ਹਾਂਜੀ ਹਾਂਜੀ, ਬੋਲੋ, ਤੁਹਾਡੀ ਆਵਾਜ਼ ਆ ਰਹੀ ਹੈ। ਤੁਹਾਨੂੰ ਕਹਿਣੀ ਆ, ਹਾਂਜੀ ਬੋਲੋ, ਮੇਰੇ ਗੋਡੇ ਦੁਖਦੇ ਆ ਬਹੁਤ। ਅੱਛਾ ਜੀ, ਮੈਨੂੰ ਕਹਿੰਦੇ ਕਿ ਮਸ਼ੀਨ ਰੱਖ, ਮਸ਼ੀਨ ਰੱਖ ਕੇ ਗੋਡਿਆਂ ਦੀ ਵੀ ਖੂਨ ਚਾਲੂ ਹੋ ਜਾਏ, ਇਹ ਖੂਨ ਸਰਕਸ ਨਹੀਂ ਕਰਦਾ, ਤਾਂ ਵੀ ਗੋਡੇ ਦੁਖਦੇ ਆ, ਜੇ ਨਾ ਅਸੀਂ ਫਿਰੀਏ ਤੁਰੀਏ ਤਾਂ ਵੀ ਦੁਖਦੇ ਆ, ਹੈ ਨਾ, ਤੇ ਫਿਰ ਬਹੁਤ ਵਧੀਆ ਤੁਸੀਂ ਲਿਆਉਂਦੇ ਹੋ ਵਿਸ਼ਾ, ਤੇ ਹੁਣ ਬਹੁਤ ਗੱਲਾਂ ਕੀ ਕਰਨੀਆਂ, ਪੈਰ ਮਜੀ ਹੈ ਥੋੜੇ ਜਿਹੇ, ਨਾ ਪੈਰ ਸੁੱਜੀ। ਮਿਹਰਬਾਨੀ, ਬਹੁਤ ਮਿਹਰਬਾਨੀ, ਸੁਣੋ ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਇਹ ਆ ਤਕਰੀਬਨ ਪ੍ਰੋਬਲਮ ਇਹ ਥੋੜ੍ਹੀ ਨਹੀਂ ਹੈ, ਬਹੁਤ ਜ਼ਿਆਦਾ ਪ੍ਰੋਬਲਮ, ਇਹ ਬਹੁਤ ਜ਼ਿਆਦਾ ਪ੍ਰੋਬਲਮ ਆ, ਔਰ ਇਹ ਯੰਗ ਏਜ ਦੇ ਵਿੱਚ ਵੀ ਹੈਗੀ ਹੈ। ਬਿਲਕੁਲ ਜੀ ਬਿਲਕੁਲ, ਆਪਾਂ ਉਹੀ ਗੱਲ ਕਰ ਰਹੇ ਸੀ ਕਿ ਜਿਹੜੇ ਗੋਡੇ ਨੇ ਹੁਣ, ਕਿਉਂਕਿ ਹੱਡੀਆਂ ਰਗੜ ਖਾਂਦੀਆਂ ਨੇ ਆਪਸ 'ਚ, ਜੁਆਇੰਟ ਸਪੇਸ ਘੱਟ ਜਾਂਦਾ ਵਾ, ਉਹਦੇ ਨਾਲ ਕੀ ਹੁੰਦਾ ਵਾ ਕਿ ਗੋਡਾ ਅੰਦਰੋਂ ਬਾਹਰੋਂ ਨਹੀਂ ਮਹਿਸੂਸ ਹੋਏਗਾ, ਸਾਨੂੰ ਅੰਦਰੋਂ ਸੁੱਜਿਆ ਹੁੰਦਾ ਵਾ, ਜਿਹੜਾ ਸਾਇਨੋਵੀਅਲ ਫਲੂਇਡ ਉਹਦਾ ਸਾਡਾ ਸਾਰਾ ਸਾਇਨੋਵੀਅਲ ਮੈਂਬਰੇਨ ਹੈ, ਉਹ ਸਾਰੇ ਦਾ ਸਾਰਾ ਜਿਹੜਾ ਨਾ ਮੈਂਬਰੇਨ ਹੀ ਰਪਚਰ ਕਰ ਜਾਂਦਾ ਵਾ, ਹੁਣ ਜਿਹੜਾ ਵਾ ਐਲੋਪੈਥੀ ਦੇ ਅੰਦਰ ਜਿਹੜਾ ਇਕਲੌਤਾ ਇਲਾਜ ਹੈ ਉਹਦਾ, ਉਹ ਹੈ ਗੋਡਿਆਂ ਦੀ ਸਰਜਰੀ। ਆਯੁਰਵੇਦ ਦੀ ਅਗਰ ਆਪਾਂ ਗੱਲ ਕਰੀਏ ਤੇ ਆਯੁਰਵੇਦ 'ਚ ਸਾਨੂੰ ਹਫ਼ਤੇ 'ਚ 3-4 ਵਾਰੀ ਲੇਪ ਕਰਨਾ ਪਵੇਗਾ ਗੋਡੇ ਦੇ ਉੱਪਰ, ਹੁਣ ਆਪਾਂ ਲੇਪ ਕਿਹਦਾ ਕਰਨਾ ਵਾ ਜੀ, ਅੱਛਾ ਜੀ, ਤੇ ਹਲਦੀ ਤੇ ਥੋੜਾ ਜਿਹਾ ਕਾਲਾ ਲੂਣ, ਇਹਨੂੰ ਤੁਸੀਂ ਮਿਕਸ ਕਰਕੇ ਲਸਣ ਦਾ ਗੁੱਦਾ ਕੱਢ ਲਓ, ਜੇ ਲਸਣ ਦਾ ਥੋੜਾ ਕੱਢ ਸਕਦੇ ਹੋ ਗੁੱਦਾ, ਮਤਲਬ 8-10, ਥੋੜਾ ਪਾਣੀ ਪਾਓ ਕੋਸਾ, ਤੇ ਇਹਦਾ ਲੇਪ ਆਪਣੇ ਗੋਡਿਆਂ ਤੇ ਕਰੋ, ਤੁਹਾਡੀ ਸਕਿਨ ਓਵਰ ਸੈਂਸਿਟਿਵ ਨਹੀਂ ਹੋਣੀ ਚਾਹੀਦੀ, ਕੁਛ ਲੋਕਾਂ ਦੀ ਸਕਿਨ ਬਹੁਤ ਸੈਂਸਿਟਿਵ ਹੈ, ਉਹ ਜਿਹੜਾ ਵਾ ਥੋੜਾ ਜਿਹਾ ਸਕਿਨ ਦੀ ਟੈਸਟਿੰਗ ਕਰ ਲੈਣ, ਬਾਕੀ ਸਾਰੇ ਇਹਨੂੰ ਗੋਡੇ ਤੇ ਲਾ ਕੇ 1.5-2 ਘੰਟਾ ਲਾਣਾ ਵਾ ਜੀ, ਪਲੱਸ ਥਾਈਜ਼ ਦੀਆਂ ਐਕਸਰਸਾਈਜ਼,
ਤੁਸੀਂ ਨੈਟ ਤੇ ਚੈੱਕ ਕਰ ਸਕਦੇ ਹੋ ਕਿ ਮੈਂ ਕੁਰਸੀ ਤੇ ਬਹਿ ਕੇ ਨਹੀਂ ਦਿਖਾ ਪਾਵਾਂਗਾ ਤੁਹਾਨੂੰ ਨੇ ਕਿਸੇ ਦਿਨ ਮੈਂ ਜਦੋਂ ਸਟੂਡੀਓ 'ਚ ਆਇਆ ਜਸਟ ਤੇ ਉਦੋਂ ਮੈਂ ਡੈਫੀਨੇਟਲੀ ਕੁਛ ਐਕਸਰਸਾਈਜ਼ ਥਾਈਸ ਦੀਆਂ ਤੁਹਾਨੂੰ ਗਾਈਡ ਕਰਾਂਗਾ ਕਿਉਂਕਿ ਬੜੀ ਕਾਮਨ ਪ੍ਰੋਬਲਮ ਹੈ ਤੇ ਉਹ ਤੁਸੀਂ ਨਾਲ ਜਿਹੜੀਆਂ ਨੇ ਕਰਨੀਆਂ ਨੇ ਤੇ ਲੇਪ ਦੀ ਜਗ੍ਹਾ ਤੇ ਮਤਲਬ ਮਿਲ ਬਣਿਆ ਬਣਿਆ ਵੀ ਮਿਲ ਜਾਂਦਾ ਉਹ ਕੁਛ ਤੁਹਾਡੇ ਕੋਲ ਮਿਲ ਜਾਂਦਾ ਬਿਲਕੁਲ ਜੱਗੀ ਜੀ ਦੇਖੋ ਸਾਡੇ ਕੋਲ ਮੈਂ ਇੱਕ ਖਾਸ ਕੈਪਸੂਲ ਤਿਆਰ ਕੀਤਾ ਹੈ ਜੀ ਜਿਹਦਾ ਨਾਮ ਹੈ ਰਿਮੋਕੇ ਉਹ ਦੋਨੋਂ ਜਗ੍ਹਾ ਤੇ ਕੰਮ ਆਉਂਦਾ ਵਾ ਉਹਨੂੰ ਜਦੋਂ ਆਪਾਂ ਖੋਲਣਾ ਹੈ ਕੈਪਸੂਲ ਨੂੰ ਤੇ ਲਸਣ ਚ ਪਾ ਕੇ ਉਹਦਾ ਹੀ ਪੇਸਟ ਵੀ ਬਣਾ ਲੈਣਾ ਵਾ ਤੇ ਉਹੀ ਕੈਪਸੂਲ ਖਾਣ ਦੇ ਵੀ ਕੰਮ ਆਉਂਦਾ ਸੇਮ ਹਰਬਸ ਜਿਹੜੀਆਂ ਕਿ ਲੋਕਲ ਲਗਾਉਣ ਨਾਲ ਮਾਈਕਰੋ ਸਰਕੂਲੇਸ਼ਨ ਵਧਾਉਂਦੀਆਂ ਨੇ ਤੇ ਖਾਣ ਨਾਲ ਇੰਟਰਨਲ ਸਰਕੂਲੇਸ਼ਨ ਵਧਾਉਂਦੀਆਂ ਨੇ ਆਪਾਂ ਉਹ ਜਿਹੜੀਆਂ ਨੇ ਇੱਥੇ ਯੂਜ਼ ਕਰਾਉਂਦੇ ਹਾਂ ਔਰ ਆਮ ਅਗਰ ਆਪਾਂ ਚਾਹੁੰਦੇ ਹਾਂ ਕਿ ਹਾਲੀ ਗੋਡਿਆਂ ਦੀ ਪ੍ਰੋਬਲਮ ਦੀ ਸਿਰਫ ਸ਼ੁਰੂਆਤ ਹੋਈ ਹੈ ਪੈਰ ਮਚਣ ਦੀ ਸਿਰਫ ਸ਼ੁਰੂਆਤ ਹੋਈ ਹੈ ਆਪਾਂ ਇਹਨਾਂ ਨੂੰ ਠੀਕ ਰੱਖਣਾ ਚਾਹੁੰਦੇ ਹਾਂ ਮੇਥਰੇ ਤੇ ਹਲਦੀ ਸਾਨੂੰ ਦਵਾਈ ਤੇ ਕਰਨੀ ਜਾਣਾ ਪਏਗਾ ਪੱਕੀ ਗਰੰਟੀ ਹੈ ਜੀ ਜੀ ਮੇਥੇ ਹਲਦੀ ਆਮ ਘਰਾਂ ਦੇ ਵਿੱਚ ਹੈਗੇ ਉਹ ਬਿਲਕੁਲ ਆਪਾਂ ਉਹਨਾਂ ਨੂੰ ਦਵਾਈ ਸੋਚ ਕੇ ਖਾਣਾ ਬੜੀ ਵਾਰੀ ਆਪਾਂ ਸੋਚ ਲੈਣਾ ਚਲੋ ਸਬਜ਼ੀ ਤੇ ਪਾ ਹੀ ਲਏ ਨੇ ਇਹ ਕਿਹੜੀ ਵੱਡੀ ਵੱਡੀ ਗੱਲ ਹੈ ਦੇਖੋ ਸਬਜ਼ੀ ਚ ਪਾਣਾ ਅਲੱਗ ਚੀਜ਼ ਹੈ ਤੇ ਦਵਾਈ ਵਕਨ ਖਾਣਾ ਅਲੱਗ ਚੀਜ਼ ਹੈ ਜਦੋਂ ਤੁਸੀਂ ਹਲਦੀ ਦਵਾਈ ਵਕਨ ਖਾਣੀ ਹੈ ਤੁਹਾਨੂੰ ਘੱਟੋ ਘੱਟ 3 ਗ੍ਰਾਮ ਤੋਂ ਲੈ ਕੇ 4 ਗ੍ਰਾਮ ਖਾਣੀ ਪੈਣੀ ਹੈ ਗਰਮ ਪਾਣੀ ਦੇ ਨਾਲ ਜਾਂ ਦੁੱਧ ਚ ਕਾੜ ਕੇ ਜਦੋਂ ਤੁਸੀਂ ਮੇਥਰੇ ਖਾਣੇ ਨੇ ਦਵਾਈ ਵਕਨ ਉਦੋਂ ਵੀ 1 ਗ੍ਰਾਮ ਤੋਂ 1.5 ਗ੍ਰਾਮ ਤੁਸੀਂ ਨਿਰਣੇ ਕਾਲ ਜੇ ਖਾਲੀ ਪੇਟ ਗਰਮ ਪਾਣੀ ਨਾਲ ਲਓ ਉਹਨੂੰ ਦਵਾਈ ਵਕਨ ਲਵੋ ਇਹ ਕਦੀ ਨਾ ਸੋਚੋ ਕਿ ਸਬਜ਼ੀਆਂ ਚ ਪੈਂਦੇ ਹੀ ਨੇ ਤੇ ਚਲੋ ਸਬਜ਼ੀ ਤੇ ਪੈ ਹੀ ਰਹੇ ਨੇ ਵੱਖਰਾ ਖਾਣ ਦੀ ਕੀ ਲੋੜ ਹੈ ਜੀ ਤੇ ਕਾਲ ਲੈ ਲਈਏ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਆਉਂਦੇ ਰਹੋ ਜੀ ਤੁਸੀਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਕੌਣ ਬੋਲਦੇ ਜਿੰਦਰਪਾਲ ਬੋਲਦਾ ਹੈ ਕੈਲੀਫੋਰਨੀਆ ਹਾਂਜੀ ਜਿੰਦਰਪਾਲ ਜੀ ਕੀ ਸਵਾਲ ਹੈ ਜੀ ਤੁਹਾਡਾ ਡਾਕਟਰ ਸਾਹਿਬ ਲਈ ਹਾਂਜੀ ਡਾਕਟਰ ਸਾਹਿਬ ਲਈ ਸਵਾਲ ਇਹ ਹੈ ਜੀ ਮੈਂ ਆਪਣੀ ਮਦਰ ਬਾਰੇ ਕੁਐਸਚਨ ਪੁੱਛਣਾ ਉਹਨਾਂ ਦੀ ਏਜ ਹੈਗੀ ਹੈ ਜੀ 66 ਅੱਛਾ ਜੀ ਤੇ ਉਹਨਾਂ ਨੂੰ ਆਲਸੇਵਿਡਲ ਕਲਾਈਡਸ ਦੀ ਪ੍ਰੋਬਲਮ ਹੈ ਆ ਜਿੱਦਾਂ ਬਲੱਡ ਬਹੁਤ ਆਉਂਦਾ ਆ ਅੱਛਾ ਜੀ ਦੁਬਾਰਾ ਤੁਸੀਂ ਮੈਂ ਡਾਕਟਰ ਸਾਹਿਬ ਦਾ ਸਵਾਲ ਤੁਸੀਂ ਸੁਣ ਲਿਆ ਜਾਂ ਕੁਛ ਪੁੱਛਣਾ ਚਾਹੁੰਦੇ ਹੋ ਮੈਂ ਇੱਕ ਵਾਰੀ ਦੁਬਾਰਾ ਰਿਪੀਟ ਕਰਨਾ ਚਾਹੂੰਗਾ ਕਿ ਇਹਨਾਂ ਨੇ ਐਂਕੋਲਾਈਜ਼ਿੰਗ ਸਪੌਂਡਲਾਈਟਿਸ ਦੀ ਗੱਲ ਕੀਤੀ ਹੈ ਕਿਉਂਕਿ ਇਹਨਾਂ ਨੇ ਜਿਹੜਾ ਕਿਹਾ ਕਿ ਬਲੱਡ ਬਹੁਤ ਆਂਦਾ ਵਾ ਜਿੰਦਰ ਜੀ ਆਪਾਂ ਅਗਰ ਉਹਨਾਂ ਦੀ ਕੋਈ ਪ੍ਰੋਪਟੋਸਕੋਪੀ ਕਰਾਈ ਹੈ ਜਾਂ ਉਹਨਾਂ ਦੀ ਕੋਈ ਸਕੈਨਿੰਗ ਹੋਈ ਹੈ ਤੁਹਾਡੇ ਕੋਲੋਂ ਜਿਹੜੀ ਸਕੈਨਿੰਗ ਹੈ ਉਹ ਮੈਂ ਇੱਕ ਵਾਰੀ ਦੇਖਣਾ ਚਾਹਾਂਗਾ ਉਹਦਾ ਕਾਰਨ ਇਹ ਹੈ ਕਿ ਅਗਰ ਤੁਸੀਂ 6-7 ਸਾਲ ਤੋਂ ਟ੍ਰੀਟਮੈਂਟ ਕਰਵਾ ਰਹੇ ਹੋ ਔਰ ਪ੍ਰੋਬਲਮ ਇੰਨੀ ਪੁਰਾਣੀ ਹੈ ਤਾਂ ਮੈਂ ਡੈਫੀਨੇਟਲੀ ਚਾਹਾਂਗਾ ਕਿ ਕੋਈ ਤੁਸੀਂ ਜਿਹੜੀ ਸਕੈਨਿੰਗ ਕਰਾਈ ਬੜੀ ਵਾਰੀ ਇਹਦੇ ਕੇਸ 'ਚ ਬੇਰੀਆਂ ਮਨੀਮਾ ਪੇਸ਼ੈਂਟ ਦਾ ਕਰਵਾਇਆ ਜਾਂਦਾ ਜੀ ਚਾਹਾਂਗਾ ਕਿ ਕੋਈ ਤੁਸੀਂ ਸ਼ੇਅਰ ਕਰੋ ਮੈਂ ਇਸ ਲਾਈਵ ਤੋਂ ਬਾਅਦ ਆਪਣੇ ਇੱਕ ਡਾਕਟਰ ਕੋਲ ਤੁਹਾਨੂੰ ਕਾਲ ਵੀ ਕਰਵਾਵਾਂਗਾ ਜਿਹੜਾ ਡਿਟੇਲਡ ਹਿਸਟਰੀ ਤੁਹਾਡੀ ਲੈ ਸਕੇ ਮਦਰ ਦੀ ਔਰ ਫਿਰ ਮੈਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗਾ ਕਿਉਂਕਿ ਇਸ ਕੇਸ 'ਚ ਮੈਂ ਕੋਈ ਵੀ ਕਾਮਨ ਹੋਮ ਰੈਮਿਡੀ ਲੈ ਕੇ ਹਾਲੀ ਕਿ ਰਸੌਣ ਤਾਂ ਵਾਸਤੇ ਬਹੁਤ ਚੰਗੀ ਹੈ ਇਸ ਕੇਸ 'ਚ ਰਸੌਣ ਤੇ ਜਾਦੂ ਹੋ ਕੇ ਕੰਮ ਕਰਦੀ ਹੈ ਬਟ ਸਟਿਲ ਮੈਂ ਚਾਹਾਂਗਾ ਕਿ ਕੋਈ ਪਰਟੀਕੁਲਰ ਹਿਸਟਰੀ ਲੈ ਕੇ ਮੈਂ ਪ੍ਰੋਪਰ ਡਿਟੇਲ ਤੁਹਾਨੂੰ ਗਾਈਡ ਬਿਲਕੁਲ ਜੀ ਬਿਲਕੁਲ ਜਿੰਦਰਪਾਲ ਜੀ ਤੇ ਕਾਲ ਤੁਸੀਂ ਕਰ ਲੈਣਗੇ ਤੁਹਾਨੂੰ ਤੇ ਤੁਸੀਂ ਫਿਰ ਸਾਰਾ ਕੁਝ ਡਿਟੇਲ 'ਚ ਗੱਲ ਕਰ ਲਓ ਹੈਲੋ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਰਹੋ ਜੀ ਹਾਂਜੀ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭੈਣ ਜੀ ਹਾਂਜੀ ਕੀ ਪੁੱਛਣਾ ਚਾਹੁੰਦੇ ਜੀ ਹਾਂਜੀ ਮੈਂ ਡਾਕਟਰ ਜੀ ਪੁੱਛਣਾ ਸੀਗਾ ਵੀ ਜਦੋਂ 3-4 ਦਿਨ ਹੋ ਗਏ ਪਹਿਲਾਂ ਮੈਨੂੰ ਵੀ ਉਲਟੀ ਆਈ ਤਾਂ ਉਲਟੀ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਕੋਈ ਚੀਜ਼ ਖਾਣੀ ਏਦਾਂ ਮੇਰਾ ਹੋ ਜਾਂਦਾ ਵੀ ਬਹੁਤ ਜ਼ਿਆਦਾ ਭਰ ਗਿਆ ਢਿੱਡ ਅੱਛਾ ਜੀ ਫਿਰ ਜਦੋਂ 2-1.5 ਘੰਟੇ ਬਾਅਦ ਏਦਾਂ ਖੋ ਪੈਂਦੀ ਆ ਵੀ ਬਸ ਢਿੱਡ ਖਾਲੀ ਹੋ ਗਿਆ ਹੁਣ ਜੀ ਡਾਕਟਰ ਸਾਹਿਬ ਪੁੱਛਣਾ ਚਾਹੁੰਦੇ ਕੁਛ ਮੈਂ ਦੱਸਦਾ ਜੀ ਉਹਨੇ ਦਿਨ ਚ 3 ਵਾਰ ਟੀਵੀ ਤੇ ਸੁਣੋ ਜੀ ਤੁਸੀਂ ਡਾਕਟਰ ਸਾਹਿਬ ਦੀ ਗੱਲ ਹਾਂਜੀ ਤੁਸੀਂ ਚੌਲਾਂ ਦੀ ਪਿੱਛ ਕੱਢ ਲੈਣੀ ਜੀ ਜਿਹਨੂੰ ਆਪਾਂ ਸਟਾਰਚ ਕਹਿੰਦੇ ਆ ਉਹ ਚੌਲਾਂ ਦੀ ਪਿੱਛ ਦੇ ਅੰਦਰ ਤੁਸੀਂ ਜੀਰਾ ਭੁੰਨ ਕੇ ਪਾਣਾ ਵਾ ਥੋੜੀ ਜੀ ਹਿੰਗ ਪਾ ਲੈਣੀ ਹੈ ਤੁਸੀਂ ਉਹਦੇ ਅੰਦਰ 1 ਅੱਧਾ ਦਾਣਾ ਕਾਲੀ ਮਿਰਚ ਦਾ ਪਾ ਲੈਣਾ ਵਾ ਤੇ ਥੋੜਾ ਜਿਹਾ ਧਨੀਆ ਇਹਨੂੰ ਤੁਸੀਂ ਦਿਨ ਚ 3 ਵਾਰੀ ਪੀਣਾ ਵਾ ਤਾਜ਼ੀ ਪਿੱਛ ਕੱਢਣੀ ਹੈ ਇਹ ਨਹੀਂ ਕਰਨੀ ਕਿ ਸਵੇਰੇ ਬਣਾ ਲਈਏ ਤੇ ਸਾਰਾ ਟਾਈਮ ਰੱਖੇ ਰਹੀਏ ਤੁਸੀਂ 2-3 ਦਿਨ ਵੀ ਅਗਰ ਇਹ ਕਰ ਲਿਆ ਤੇ ਤੁਸੀਂ ਦੇਖੋਗੇ ਬਿਲਕੁਲ ਠੀਕ ਹੋ ਜਾਓਗੇ ਤੇ ਚ ਦਵਾਈ ਦੀ ਕੋਈ ਲੋੜ ਨਹੀਂ ਹੈ ਹੁੰਦਾ ਕਿ ਜਦੋਂ ਵੋਮਿਟਿੰਗਸ ਆਉਂਦੀਆਂ ਤੇ ਸਾਡਾ ਜਿਹੜਾ ਮਿਊਕਸ ਮੈਂਬਰੇਨ ਹੈ ਸਟਮਕ ਦਾ ਉਹ ਮਿਊਕਸ ਮੈਂਬਰੇਨ ਟੈਂਪਰੇਰੀਲੀ ਅੰਦਰੋਂ ਸੁੱਜ ਜਾਂਦਾ ਵਾ ਜੇ ਆਪਾਂ ਉਸ ਸੁੱਜਣ ਨੂੰ ਇਮੀਡੀਏਟਲੀ ਠੀਕ ਕਰ ਲਈਏ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਮੁਲੱਠੀ ਤੁਸੀਂ ਹਲਕੀ ਜਿਹੀ ਮੂੰਹ 'ਚ ਰੱਖ ਸਕਦੇ ਹੋ ਜੇ ਮੁਲੱਠੀ ਮਿਲ ਜੇ
ਮਲੱਟੀ ਨਹੀਂ ਮਿਲਦੀ ਤੇ ਜੰਗ ਅਰੜ ਰੱਖ ਸਕਦੇ ਹੋ। ਭੁੰਨਿਆ ਹੋਇਆ ਜੀਰਾ ਉਹਨੂੰ ਤੁਸੀਂ ਦਹੀਂ ਚ ਪਾ ਕੇ ਬਿਲਕੁਲ ਪਤਲੀ ਪਤਲੀ ਛਾਛ ਬਣਾ ਕੇ ਵੀ ਦੋ ਜਾਂ ਤਿੰਨ ਵਾਰੀ ਤੁਸੀਂ ਲੈ ਸਕਦੇ ਹੋ, ਤੁਹਾਨੂੰ ਨਾਲ ਇਮੀਡੀਏਟ ਰਿਕਵਰੀ ਦੇਖਣ ਨੂੰ ਮਿਲੇਗੀ। ਜੀ ਜੀ ਠੀਕ ਹੈ ਡਾਕਟਰ ਸਾਹਿਬ, ਨਾਲ ਦੀ ਨਾਲ ਆਪਾਂ ਨੂੰ ਇੱਕ ਬ੍ਰੇਕ ਲੈਣੀ ਪੈਗੀ ਜੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ, ਕਾਲਾਂ ਵੀ ਹਜੇ ਹੈਗੀਆਂ ਨੇ, ਕਾਲਾਂ ਵੀ ਅਸੀਂ ਲਵਾਂਗੇ ਸਾਡੇ ਦਰਸ਼ਕਾਂ ਦੀਆਂ। ਅਤੇ ਨਾਲ ਦੇ ਨਾਲ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਕੋਈ ਕਾਲ ਕਰਨੀ ਚਾਹੁੰਦੇ ਹੋ, ਕੋਈ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੈਗਾ ਤਾਂ ਡਾਕਟਰ ਸਾਹਿਬ ਨੂੰ ਕਰ ਸਕਦੇ ਹੋ। ਇੱਥੇ ਇਹ ਵੀ ਟਾਈਮ ਥੋੜ੍ਹਾ ਹੁੰਦਾ ਅਤੇ ਛੋਟੀ ਗੱਲ ਹੁੰਦੀ ਹੈ, ਅਤੇ ਇਹਨਾਂ ਨਾਲ ਜਿਹੜਾ ਨੰਬਰ ਸਕਰੀਨ 'ਤੇ ਆ ਰਿਹਾ ਉਹ ਨੋਟ ਕਰ ਲਓ ਪੱਕਾ ਹੀ, ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਡਾਇਰੈਕਟ ਫੋਨ ਕਰਕੇ ਇਹਨਾਂ ਕੋਲੋਂ ਤੁਸੀਂ ਸਲਾਹ ਲੈ ਸਕਦੇ ਹੋ। ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਲਵਾਂਗੇ, ਡਾਕਟਰ ਸਾਹਿਬ ਨਾਲ ਗੱਲ ਕਰਾਂਗੇ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ ਇੱਕ ਵਾਰ ਫਿਰ ਡਾਕਟਰ ਨਵਦੀਪ ਸ਼ਰਮਾ ਜੀ ਸਾਡੇ ਨਾਲ ਜੁੜੇ ਨੇ, ਗੱਲਾਂ ਬਾਤਾਂ ਚੱਲ ਰਹੀਆਂ ਨੇ, ਤੁਹਾਡੇ ਸਵਾਲਾਂ ਦੇ ਵੀ ਜਵਾਬ ਦੇ ਰਹੇ ਨੇ। ਕੋਈ ਜ਼ਿਹਨ ਦੇ ਵਿੱਚ ਸਵਾਲ ਹੋਵੇ ਤਾਂ ਉਹਨਾਂ ਨੰਬਰ ਸਕਰੀਨ 'ਤੇ ਆ ਰਿਹਾ ਸਾਡਾ ਸਟੂਡੀਓ ਦਾ, 7187582523, ਉੱਥੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨੂੰ ਕੋਈ ਸਵਾਲ ਕਰ ਸਕਦੇ ਹੋ। ਲੰਬੀ ਗੱਲ ਕਰਨੀ ਹੈ ਤਾਂ ਉਹਨਾਂ ਦਾ ਨੰਬਰ ਵੀ ਸਕਰੀਨ 'ਤੇ ਆ ਰਿਹਾ, ਜੁੜਦੇ ਫਿਰ ਡਾਕਟਰ ਸਾਹਿਬ। ਡਾਕਟਰ ਸਾਹਿਬ ਇੱਕ ਵਾਰ ਫਿਰ ਜੀ ਬਹੁਤ ਬਹੁਤ ਸਵਾਗਤ ਤੁਹਾਡਾ। ਅੱਛਾ ਇੱਕ ਜਿਹੜਾ ਵੈਸੇ ਤਾਂ ਸਵਾਲ ਵੀ ਸੀਗੇ ਇੱਕ ਦੋ ਸਾਡੇ ਜਿਹੜੇ ਪੁੱਛੇ ਸੀਗੇ, ਅਤੇ ਮੈਂ ਜਿਹੜੀ ਆਪਾਂ ਕਿਉਂਕਿ ਟਾਈਮ ਦਾ ਪਤਾ ਨਹੀਂ ਲੱਗਦਾ, ਟਾਈਮ ਫਟਾਫਟ ਭੱਜਾ ਜਾਂਦਾ, ਮੈਂ ਜਿਹੜਾ ਸਿੱਧਾ ਸਿੱਧਾ ਸਵਾਲ ਤੁਹਾਡੇ ਕੋਲ ਪੁੱਛਿਆ ਚਾਹੁੰਦਾ ਇਹ ਸੀਗਾ, ਇੱਕ ਜਿਵੇਂ ਮੈਂ ਲਾ ਲਈਏ ਆਫਟਰ 50 ਤੋਂ ਬਾਅਦ ਕੋਈ ਬੰਦਾ ਜਿਹੜਾ ਕੋਈ ਵੀ ਹੈਗਾ ਭੁੱਲਣਾ ਸ਼ੁਰੂ ਹੋ ਜਾਂਦਾ, ਕੋਈ ਚੀਜ਼ ਬੰਦਾ ਉੱਠਦਾ ਕੋਈ ਚੀਜ਼ ਚੱਕਣ ਵਾਸਤੇ ਅਤੇ ਉੱਠ ਕੇ ਮੁੜ ਕੇ ਚੇਤਾ ਭੁੱਲ ਜਾਂਦਾ, ਜਦ ਨੂੰ ਮਤਲਬ ਸਕਿੰਟ ਦੇ ਵਿੱਚ ਹੀ ਚੇਤਾ ਭੁੱਲ ਜਾਂਦਾ, ਉਹ ਕੋਈ ਉਮਰ ਦਾ ਤਕਾਜ਼ਾ ਜਾਂ ਕੋਈ ਹੋਰ ਪ੍ਰੋਬਲਮ ਹੈ? ਦੇਖੋ ਏਜਿੰਗ ਦੇ ਨਾਲ ਨਾਲ ਸਾਡੀ ਬਾਡੀ ਦੇ ਅੰਦਰ ਜਿਹੜਾ ਸਾਡਾ ਵਾਈਟ ਮੈਟਰ ਹੈ ਉਹ ਘੱਟਦਾ ਵਾ ਬ੍ਰੇਨ ਦਾ, ਔਰ ਮੈਜੋਰਿਟੀ ਲੋਕਾਂ ਨੂੰ ਸਮ੍ਰਿਤੀ ਹਰਾਸ ਹੁੰਦਾ ਵਾ, ਇਹਨੂੰ ਕਹਿੰਦੇ ਆ ਸਮ੍ਰਿਤੀ ਹਰਾਸ। ਜਿਸ ਤਰ੍ਹਾਂ ਉਮਰ ਵੱਧਦੀ ਹੈ ਸਮ੍ਰਿਤੀ ਹਰਾਸ ਹੋਣਾ ਇੱਕ ਲਾਜ਼ਮੀ ਚੀਜ਼ ਹੈ, ਔਰ ਉਸ ਤੋਂ ਬਚਣ ਦਾ ਪੂਰਾ ਪ੍ਰਬੰਧ ਹੈ, ਦਵਾਈਆਂ ਤੋਂ ਬਿਨਾਂ ਵੀ ਪ੍ਰਬੰਧ ਹੈ। ਆਚਾਰਿਆ ਚਰਕ ਨੇ ਚਰਕ ਸੰਹਿਤਾ 'ਚ ਖਾਸ ਕਿਹਾ ਜੀ ਕਿ ਮੰਡੂਕ ਪਰਨੀ ਸਵਰਸੈ ਪ੍ਰਯੋਜਿਆ ਕਸ਼ੀਰੇ ਨਿਸ਼ਚੀ ਮਧੂਕਸੇ ਚੂਰਨਮ ਰਸੋ ਗੁਰੂ ਚ ਆਸਤੂ ਸਾਰਾ ਮੂਲ ਫਲ ਪੁਸ਼ਪ ਫਲ ਸ਼ੰਕ ਪੁਸ਼ਪਿਆ ਜੀ। ਕਾਲ ਤੋਂ ਬਾਅਦ ਮੈਂ ਇਹਦੀ ਡਿਟੇਲ ਦਿੰਦਾ ਵਾਂ ਅੱਗੇ, ਫਿਰ ਆਪਾਂ ਕਾਲ ਲੈ ਲੈਂਦੇ ਆ ਜੀ ਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਡਿਟੇਲ ਦਿੰਦਾ ਵਾਂ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ। ਹਾਂਜੀ ਕੀ ਸਵਾਲ ਤੁਹਾਡਾ? ਹੈਲੋ ਜੱਗੀ। ਹਾਂਜੀ ਹਾਂਜੀ। ਹੈਲੋ, ਮੇਰੇ ਨਾ ਕੰਨ ਲੈਫਟ ਜਿਹੜਾ ਕੰਨ ਹੈ ਨਾ ਉਹਦੇ ਵਿੱਚ ਵਰਟੀਗੋ ਹੈਗਾ, ਚੱਕਰ ਆਉਂਦੇ ਆ ਸਿਰ ਨੂੰ। ਕੰਨ ਦੇ ਵਿੱਚ ਮੈਨੂੰ ਇਲਾਜ ਦੱਸੋ ਬਸ। ਕੰਨ ਦੇ ਵਿੱਚ ਕੀ ਹੈ ਜੀ, ਕੰਨ ਦੇ ਵਿੱਚ ਕੀ ਪ੍ਰੋਬਲਮ ਹੈ? ਫੋਨ ਬੰਦ ਕਰ ਦੋ, ਟੀਵੀ ਸੁਣ ਲਓ, ਫੋਨ ਤੇ ਵੀ ਸੁਣ ਜੂਗਾ, ਵੈਸੇ ਟੀਵੀ ਤੇ ਜ਼ਿਆਦਾ ਵਧੀਆ ਸੁਣੂਗਾ ਤੁਹਾਨੂੰ। ਵੈਸੇ ਜਦੋਂ ਵੀ ਆਪਾਂ ਵਟਾਈਗੋ ਦੀ ਗੱਲ ਕਰਦੇ ਹਾਂ ਜੀ, ਦੇਖੋ ਸਾਡੇ ਜਿਹੜੇ ਕੰਨ ਨੇ ਆਪਾਂ ਤਾਂ ਸੋਚਦੇ ਹਾਂ ਕੰਨ ਸਿਰਫ ਸੁਣਨ ਦੇ ਹੀ ਕੰਮ ਆਉਂਦੇ ਨੇ, ਲੇਕਿਨ ਸਾਡੇ ਕੰਨਾਂ 'ਚ ਬਾਡੀ ਦਾ ਬੈਲੈਂਸ ਬਣਾ ਕੇ ਰੱਖਣ ਵਾਲੇ ਔਰਗਨਸ ਵੀ ਹੁੰਦੇ ਨੇ। ਕੋਕਲੀਆ ਹੁੰਦਾ ਵਾ ਜਿਹੜਾ ਬੈਲੈਂਸ ਮੇਨਟੇਨ ਕਰਦਾ ਵਾ। ਲੈਫਟ ਈਅਰ ਦੇ ਕਰਕੇ ਅਗਰ ਤੁਹਾਨੂੰ ਕਿਹਾ ਗਿਆ ਵਾ ਕਿ ਤੁਹਾਨੂੰ ਵਟਾਈਗੋ ਹੈ, ਤੇ ਮੇਰੇ ਹਿਸਾਬ ਦੇ ਨਾਲ ਉਹਨੇ ਤੁਹਾਡੀ ਕੋਈ ਸਕੈਨਿੰਗ ਵੀ ਜ਼ਰੂਰ ਕਰਵਾਈ ਹੋਏਗੀ, ਔਰ ਫਿਲਹਾਲ ਤੋਂ ਜਿਹੜੀਆਂ ਦਵਾਈਆਂ ਐਲੋਪੈਥੀ 'ਚ ਦਿੱਤੀਆਂ ਜਾ ਰਹੀਆਂ ਹੋਣਗੀਆਂ, ਵਰਟਿਨ ਵਗੈਰਾ ਇਹੋ ਜਿਹੀਆਂ ਦਵਾਈਆਂ ਹੋਣਗੀਆਂ। ਸਾਨੂੰ ਵਟਾਈਗੋ ਨੂੰ ਜਦੋਂ ਕੰਨ ਤੋਂ ਆਉਣ ਵਾਲੇ ਵਟਾਈਗੋ ਨੂੰ ਠੀਕ ਕਰਨਾ ਹੁੰਦਾ, ਦੋ ਚੀਜ਼ਾਂ ਕਰਨੀਆਂ ਜ਼ਰੂਰੀ ਨੇ, ਕਰਨਪੂਰਨ ਤੇ ਨਸ। ਕਰਨਪੂਰਨ ਨਸ ਤੁਸੀਂ ਦੋਨੋਂ ਆਪਣੇ ਘਰ 'ਚ ਹੀ ਕਰ ਸਕਦੇ ਹੋ, ਲੇਕਿਨ ਜ਼ਰੂਰੀ ਹੈ ਕਿ ਤੁਹਾਨੂੰ ਸਿਖਾਇਆ ਜਾਏ ਕਰਨੇ ਕਿਸ ਤਰ੍ਹਾਂ ਨੇ। ਉਹਦੇ ਵਾਸਤੇ ਤੁਹਾਡਾ ਨੰਬਰ ਜਿਹੜਾ ਸਾਡੇ ਕੋਲ ਆਇਆ ਵਾ, ਇਸ ਨੰਬਰ 'ਤੇ ਮੇਰੇ ਡਾਕਟਰਸ ਕਾਲ ਕਰਨਗੇ। ਕੰਨ 'ਚ ਪਾਉਣ ਲਾ ਤੇਲ ਕਿਸ ਤਰ੍ਹਾਂ ਪਾਉਣਾ ਵਾ ਕਰਨਪੂਰਨ ਵਾਸਤੇ, ਤੇ ਨੱਕ 'ਚ ਪਾਉਣ ਲਾ ਤੇਲ ਕਿਸ ਤਰ੍ਹਾਂ ਪਾਉਣਾ ਵਾ ਨਸੇ ਵਾਸਤੇ। ਜਦੋਂ ਆਪਾਂ ਰੂਟੀਨ 'ਚ ਕਰਾਂਗੇ ਕਰੀਬਨ 1.5 ਤੋਂ 2 ਮਹੀਨੇ ਲੱਗਦੇ ਨੇ ਜੀ ਇਸ ਫੇਜ਼ ਨੂੰ ਰਿਵਰਸ ਕਰਨ 'ਚ, ਕਿਉਂਕਿ ਬੜੀ ਜ਼ਿੰਦਗੀ ਜੀ ਤੰਗ ਕਰਨ ਵਾਲੀ ਚੀਜ਼ ਹੈ। ਆਪਾਂ ਹੁਣ ਦੇਖੋ ਚੱਲਦੇ ਹਾਂ, ਆਪਾਂ ਕਦੀ ਮਾਲਕ ਦਾ ਸ਼ੁਕਰ ਨਹੀਂ ਕੀਤਾ ਕਿ ਦੇਖੋ ਆਪਾਂ ਨੋਰਮਲ ਬੈਲੈਂਸ 'ਚ ਚੱਲ ਰਹੇ ਹਾਂ। ਇਨਸਾਨ ਵਾਹਿਦ ਇੱਕ ਐਸਾ ਸ਼ਖਸ ਹੈ ਜਿਹੜਾ 2 ਪੈਰਾਂ ਉੱਪਰ ਆਪਾਂ ਦੇਖਦੇ ਹਾਂ ਪ੍ਰੋਪਰ ਆਪਾਂ ਚੱਲ ਪਾਉਂਦੇ ਹਾਂ, ਜਾਨਵਰ ਵਿਚਾਰੇ 4 ਪੈਰਾਂ 'ਤੇ ਚੱਲਦੇ ਨੇ। ਔਰ ਸਾਡੇ ਜਿਹੜੇ ਈਅਰਸ ਨੇ ਡਿਵੈਲਪਮੈਂਟ ਦੇ ਨਾਲ, ਜਦੋਂ ਸਾਡੀ ਪ੍ਰੋਪਰ ਡਿਵੈਲਪਮੈਂਟ ਹੋਈ ਹਿਊਮਨ ਬਾਡੀ ਦੀ, ਤੇ ਸਾਡੇ ਜਿਹੜੇ ਕੰਨ ਨੇ ਦੇ ਆਰ ਔਰਗਨਸ ਆਫ ਬੈਲੈਂਸਿੰਗ। ਔਰ ਬੜੇ ਕੇਸਿਸ ਸਾਡੇ ਕੋਲ ਐਸੇ ਆਉਂਦੇ ਨੇ ਖਾਸ ਤੌਰ 'ਤੇ ਜਿਸ ਤਰ੍ਹਾਂ ਏਜ ਵੱਧਦੀ ਹੈ, ਜਿਹਦੇ 'ਚ ਪੇਸ਼ੈਂਟ ਪ੍ਰੋਪਰ ਚੱਲ ਨਹੀਂ ਰਿਹਾ ਹੁੰਦਾ। ਹੁਣ ਕੁਛ 'ਚ ਤਾਂ ਪਾਰਕਿੰਸਨਸ ਕਰਕੇ ਨਹੀਂ ਚੱਲਦਾ ਜਾਂ ਐਸੀਆਂ ਪ੍ਰੋਬਲਮਸ ਕਰਕੇ ਨਹੀਂ ਚੱਲਦਾ, ਲੇਕਿਨ ਉਹਨਾਂ 'ਚੋਂ ਬਹੁਤ ਸਾਰਿਆਂ 'ਚ ਕੰਨਾਂ ਦੀਆਂ ਪ੍ਰੋਬਲਮਸ ਕਰਕੇ ਜਾਂ ਉਹਨਾਂ ਬੈਲੈਂਸਿੰਗ ਔਰਗਨਸ ਦੇ ਪ੍ਰੋਪਰ ਵਰਕ ਨਾ ਕਰਨ ਕਰਕੇ ਵੀ ਜਿਹੜਾ ਪੇਸ਼ੈਂਟ ਹੈ ਉਹ ਨਹੀਂ ਚੱਲ ਪਾਉਂਦਾ। ਔਰ ਇਹਦੇ 'ਚ ਜਿਹੜਾ ਮੈਂ ਉਹਨੇ ਮੇਦ ਰਸਾਇਣ ਦੀ ਗੱਲ ਕਰ ਰਿਹਾ ਸੀ, ਜਿਹੜੀਆਂ ਮੈਂ ਉਹਨੇ ਚੀਜ਼ਾਂ ਦੱਸ ਰਿਹਾ ਸੀ ਕਿ ਮੈਮਰੀ 'ਚ ਵੀ ਫਾਇਦਾ ਕਰਦੀਆਂ ਨੇ, ਉਹਨਾਂ ਚੀਜ਼ਾਂ ਦਾ ਸੇਵਨ ਵੀ ਅਗਰ ਆਪਾਂ ਕਰਦੇ ਰਹੀਏ ਤੇ ਸਾਡੇ ਸਾਰੇ ਸੈਂਸਰੀ ਔਰਗਨਸ ਬੈਲੈਂਸ ਰਹਿੰਦੇ ਨੇ,
ਮੋਟਰ ਸਿਸਟਮ ਬੈਟਰ ਰਹਿੰਦਾ ਵਾ ਔਰ ਉਹ ਹੈ ਕਿ ਮੰਡੂਕ ਪਰਨੀ ਸੁਰੱਸਾ ਪ੍ਰੋਜਿਆ ਮੰਡੂਕ ਪਰਨੀ ਜਿਹਨੂੰ ਕਿ ਸੈਂਟੈਲਾ ਐਸੀਆਟਿਕਾ ਕਹਿੰਦੇ ਆ ਉਹਦਾ ਰਸ ਸਵਰਸ ਹੁਣ ਸਵਰਸ ਕਿਸ ਤਰ੍ਹਾਂ ਲਗਾਉਂਗੇ ਜੇ ਆਪਾਂ ਬੂਟਾ ਆਉਂਦਾ ਛੋਟੇ ਛੋਟੇ ਬੂਟੇ ਹੁੰਦੇ ਨੇ ਗਮਲੇ ਚ ਲੱਗ ਜਾਂਦੇ ਨੇ ਤੁਸੀਂ ਉਹ ਲਗਾ ਸਕਦੇ ਹੋ ਸ਼ੀਰੇ ਨੇ ਐਸਟੀ ਮਧੂ ਕਸੇ ਚੂਰਨਮ ਯਸ਼ਟੀ ਮਧੂ ਜਿਹਨੂੰ ਮੁਲੱਟੀ ਕਹਿੰਦੇ ਆ ਅਕਸਰ ਇਹ ਕਹਿਤਾ ਜਾਂਦਾ ਜੀ ਮੁਲੱਟੀ ਗਲੇ ਵਾਸਤੇ ਬਹੁਤ ਚੰਗੀ ਡੈਫੀਨੇਟਲੀ ਗਲੇ ਵਾਸਤੇ ਬਹੁਤ ਚੰਗੀ ਹੈ ਐਸੀਡਿਟੀ ਵਾਸਤੇ ਬਹੁਤ ਚੰਗੀ ਹੈ ਲੇਕਿਨ ਜੇ ਦੁੱਧ ਨਾਲ ਖਾਧੀ ਜਾਏ ਤੇ ਬ੍ਰੇਨ ਵਾਸਤੇ ਬਹੁਤ ਚੰਗੀ ਰਸ ਗੁਰੂਚਾ ਗਿਲੋਏ ਦਾ ਰਸ ਹੁਣ ਗਿਲੋਏ ਦੀ ਤਾਂ ਜਿੰਨੀ ਫਾਇਦਾ ਤੇ ਜਿੰਨੀ ਤਾਰੀਫ ਕੀਤੀ ਜੇ ਉਨੀ ਘੱਟ ਹੈ ਜੀ ਤੇ ਉਸ ਗਿਲੋਏ ਦਾ ਰਸ ਲਿੱਤਾ ਜਾ ਸਕਦਾ ਵੈ ਤੇ ਸ ਮੂਲ ਫਲ ਪੁਸ਼ਪ ਖਲੂ ਸ਼ੰਕ ਪੁਸ਼ਪਿਆ ਸ਼ੰਕ ਪੁਸ਼ਪੀ ਦਾ ਤੇ ਪੰਚਾਂਗ ਲਿੱਤਾ ਜਾ ਸਕਦਾ ਹੈ ਇਹ ਚੀਜ਼ਾਂ ਤੁਸੀਂ ਸੇਵਨ ਕਰ ਸਕਦੇ ਹੋ ਔਰ ਅਗਰ ਕਿਸੇ ਕਾਰਨ ਕਰਕੇ ਪ੍ਰੋਬਲਮ ਆਉਂਦੀ ਹੈ ਕਿ ਨਹੀਂ ਮਿਲ ਨਹੀਂ ਪਾ ਰਹੀਆਂ ਤੇ ਮੈਮਸਿਓਰ ਕੈਪਸੂਲ ਦੇ ਨਾਮ ਤੋਂ ਆਪਾਂ ਇੱਕ ਕੈਪਸੂਲ ਤਿਆਰ ਕੀਤਾ ਜਿਹਦੇ 'ਚ ਮੇਦੇ ਰਸਾਇਣ ਪਾਏ ਨੇ ਜੀ ਇਹ ਸਾਰੇ ਮੇਦੇ ਰਸਾਇਣ ਜਿਹੜੇ ਨੇ ਉਹਨਾਂ ਦੇ ਐਕਸਟਰੈਕਟ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਅਜਵਾਇਣ ਦਾ ਸੱਤ ਕੱਢ ਲਓ ਤੇ ਸੱਤ ਅਜਵਾਇਣ ਬਣ ਜਾਂਦਾ ਵਾ ਉਹਨਾਂ ਦਾ ਥੋੜਾ ਜਿਹਾ ਵੀ ਖਾਧਾ ਜਿਹਦੇ ਕਿੰਨੀ ਅਜਵਾਇਣ ਦਾ ਫਾਇਦਾ ਮਿਲ ਜਾਂਦਾ ਵਾ ਠੀਕ ਇਸੇ ਤਰੀਕੇ ਦੇ ਨਾਲ ਇਹਨਾਂ ਜੜੀ ਬੂਟੀਆਂ ਦਾ ਸੱਤ ਜਦੋਂ ਕੱਢ ਲਿਆ ਜਾਏ ਉਹਨੂੰ ਕਹਿੰਦੇ ਨੇ ਐਕਸਟਰੈਕਟ ਉਹ ਐਕਸਟਰੈਕਟ ਯੂਜ਼ ਕਰਕੇ ਕੈਪਸੂਲ ਜਿਹੜੇ ਨੇ ਆਪਾਂ ਤਿਆਰ ਕੀਤੇ ਨੇ ਤੁਸੀਂ ਦੁੱਧ ਦੇ ਨਾਲ ਉਹ ਸੇਵਨ ਕਰ ਸਕਦੇ ਹੋ ਔਰ ਬਾਕੀ ਇਹਨਾਂ ਦੇ ਕੇਸ ਜਿੱਥੇ ਆਪਾਂ ਦੇਖ ਰਹੇ ਹਾਂ ਵਟਾਈਗੋ ਹੈ ਮੇਰੀ ਟੀਮ ਡੈਫੀਨੇਟਲੀ ਮੇਰੇ ਲਾਈਕ ਤੋਂ ਬਾਅਦ ਰੀਚ ਆਊਟ ਕਰੇਗੀ ਜੀ ਇਹਨਾਂ ਜੀ ਅੱਛਾ ਅਸੀਂ ਗੱਲ ਕਰ ਰਹੇ ਸੀ ਉਹਨੂੰ ਅੱਗੇ ਕੰਟੀਨਿਊ ਕਰੀਏ ਜਿਹੜੀ ਇਹ ਪ੍ਰੋਬਲਮ ਜੀ ਆਪਾਂ ਗੱਲ ਕਰ ਰਹੇ ਸੀ ਯਾਦਾਸ਼ਤ ਦੀ ਜੀ ਜੀ ਤੇ ਇਹਦਾ ਕੋਈ ਜਿਹੜੇ ਘਰੇਲੂ ਹੱਲ ਕੀ ਹੈ ਤੇ ਇਹਦਾ ਫਿਰ ਵੈਸੇ ਇਲਾਜ ਕੀ ਹੈ ਜੇ ਤੁਹਾਡੇ ਕੋਲ ਆਯੁਰਵੇਦ ਦੀ ਅਸੀਂ ਗੱਲ ਕਰੀਏ ਤਾਂ ਦੇਖੋ ਘਰੇਲੂ ਹੱਲ ਜਿਹੜੀਆਂ ਚਾਰ ਜੜੀ ਬੂਟੀਆਂ ਦੱਸੀਆਂ ਉਹ ਤੇ ਵੈਸੇ ਹੀ ਖਾਂਦੇ ਰਹੋ ਅਗਰ ਪ੍ਰੋਬਲਮ ਨਹੀਂ ਵੀ ਹੈ ਤੇ ਉਹਨਾਂ ਚੋਂ ਕੋਈ ਨਾ ਕੋਈ ਸਾਨੂੰ ਸੇਵਨ ਕਰਦੇ ਰਹਿਣਾ ਚਾਹੀਦਾ ਵਾ ਜੀ ਪੇਠਾ ਹੁਣ ਅਕਸਰ ਆਪਾਂ ਪੇਠੇ ਨੂੰ ਮਿਠਾਈ ਦੇ ਫਾਰਮ ਤੇ ਦੇਖਦੇ ਹਾਂ ਮੈਂ ਪਿੱਛੇ ਜਦੋਂ ਆਇਆ ਸੀ ਹਿਕਸਵਿਲ ਗਿਆ ਜਦੋਂ ਮੈਂ ਤੇ ਮੈਂ ਦੇਖਿਆ ਜੀ ਪੇਠਾ ਉੱਥੇ ਵੀ ਅਵੇਲੇਬਲ ਸੀ ਹਾਂਜੀ ਬੜਾ ਵਧੀਆ ਤੇ ਬੜਾ ਸਵਾਦ ਪੇਠਾ ਅਵੇਲੇਬਲ ਸੀ ਹਾਂਜੀ ਤੇ ਪੇਠਾ ਦਾ ਮਤਲਬ USA ਚ ਮਿਲ ਜਾਂਦਾ ਆਰਾਮ ਦੇ ਨਾਲ ਔਰ ਪੇਠਾ ਮਿਠਾਈ ਦੇ ਫਾਰਮ ਚ ਅਗਰ ਤੁਸੀਂ ਨਾਨ ਡਾਇਬੀਟਿਕ ਹੋ ਪੇਠੇ ਦੀ ਸਬਜ਼ੀ ਅਗਰ ਤੁਸੀਂ ਡਾਇਬੀਟਿਕ ਹੋ ਪੇਠੇ ਦਾ ਜੂਸ ਆਪਾਂ ਜੂਸ ਪੀਂਦੇ ਹਾਂ ਸਬਜ਼ੀਆਂ ਦਾ ਫਲਾਂ ਦਾ ਪੇਠੇ ਦਾ ਜੂਸ ਜ਼ਰੂਰ ਪੀਓ ਕਿਸੇ ਵੀ ਉਹਨੂੰ ਸਬਜ਼ੀ ਦਾ ਜੀ ਡਾਕਟਰ ਸਾਹਿਬ ਤੁਹਾਡਾ ਸਟਿਲ ਹੋ ਗਈ ਵੀਡੀਓ ਪਾਰਿਓ ਜੱਗੀ ਜੀ ਹਾਂਜੀ ਹਾਂਜੀ ਸਟਿਲ ਹੋ ਗਈ ਸੀ ਵੀਡੀਓ ਹਾਂਜੀ ਹਾਂਜੀ ਤੇ ਪੇਠਾ ਜਿਹੜਾ ਵਾ ਉਹ ਕਿਸੇ ਵੀ ਫਾਰਮ ਚ ਅਗਰ ਆਪਾਂ ਇਸਤੇਮਾਲ ਕਰਦੇ ਹਾਂ ਬਿਲਕੁਲ ਘਰੇਲੂ ਚੀਜ਼ ਹੈ ਸਾਨੂੰ ਬ੍ਰੇਨ ਨੂੰ ਬਹੁਤ ਫਾਇਦਾ ਕਰਦਾ ਵਾ ਜੀ ਸੌਂਫ ਮੈਂ ਅਕਸਰ ਸੌਂਫ ਦੀ ਤਾਰੀਫ ਕਰਦਾ ਵਾਂ ਸੌਂਫ ਜਿਹੜੀ ਹੈ ਉਹ ਅਨਲੱਕੀਲੀ ਸਾਡੀ ਕੁਕਿੰਗ ਚ ਕੰਮ ਨਹੀਂ ਆਉਂਦੀ ਆਪਾਂ ਸੌਂਫ ਨੂੰ ਆਪਦੇ ਚਾਹ ਚ ਪਾਉਂਦੇ ਹਾਂ ਜਾਂ ਕੋਈ ਆਪਾਂ ਖਾਣੇ ਤੋਂ ਬਾਅਦ ਕੋਈ ਕੋਈ ਹਲਕਾ ਫੁਲਕਾ ਜਿਹੜਾ ਵਾ ਸੌਂਫ ਉਹ ਖਾ ਲੈਂਦਾ ਜਾਂ ਅਚਾਰਾਂ ਚ ਸੌਂਫ ਪਈ ਹੁੰਦੀ ਹੈ ਲੇਕਿਨ ਸੌਂਫ ਬ੍ਰੇਨ ਵਾਸਤੇ ਬਹੁਤ ਵਧੀਆ ਚੀਜ਼ ਹੈ ਅਗਰ ਆਪਾਂ ਚਾਹੁੰਦੇ ਹਾਂ ਕਿ ਬਿਨਾਂ ਕੋਈ ਮਿਹਨਤ ਕੀਤੇ ਬਿਨਾਂ ਕੋਈ ਖਾਸ ਦਵਾਈ ਖਾਏ ਆਪਾਂ ਬ੍ਰੇਨ ਨੂੰ ਵਧੀਆ ਰੱਖੇ ਆਪਾਂ ਸੌਂਫ ਖਾ ਸਕਦੇ ਹਾਂ ਆਦਤ ਪਾਓ ਘਰ 'ਚ ਜਿਹੜੀ ਨੋਰਮਲ ਸੌਂਫ ਹੈ ਉਹ ਰੰਗ ਬਰੰਗੀ ਸ਼ੂਗਰ ਕੋਟਿਡ ਸੌਂਫ ਨਹੀਂ ਜਿਹੜੀ ਨੋਰਮਲ ਆਪਣੀ ਦੇਸੀ ਸੌਂਫ ਹੈ ਇੱਕ ਆਦਤ ਹੈ ਆਦਤ ਪਾਣੀ ਕਿ ਆਪਾਂ ਜਦੋਂ ਖਾਣਾ ਖਾਧਾ ਆਪਾਂ ਇੱਕ ਚਮਚਾ ਸੌਂਫ ਖਾ ਲੈਣੀ ਹੈ ਉਸ ਤੋਂ ਬਾਅਦ ਤੇ ਇਹ ਤੁਸੀਂ ਸੌਂਫ ਦਾ ਵੀ ਜਿਹੜਾ ਸੇਵਨ ਹੈ ਉਹ ਨਾਲ ਕਰ ਸਕਦੇ ਹੋ ਲਿਵੈਂਡਰ ਫਲਾਵਰਸ ਲਿਵੈਂਡਰ ਨੂੰ ਉਸ ਤਖਦੂਸ ਕਿਹਾ ਗਿਆ ਵੀ ਜੀ ਯੂਨਾਨੀ ਸਿਸਟਮ ਦੇ ਅੰਦਰ ਔਰ ਲਿਵੈਂਡਰ ਇੱਕ ਬੜਾ ਕਾਮਨ ਫਲਾਵਰ ਹੈ ਆਪਾਂ ਲਿਵੈਂਡਰ ਦੀ ਫ੍ਰੈਗਰੈਂਸ ਵੀ ਕਈ ਜਗ੍ਹਾ ਦੇ ਉੱਪਰ ਦੇਖੀ ਹੈ ਕਿ ਲੋਕੀ ਜਗਾਉਂਦੇ ਨੇ ਤੇ ਲਿਵੈਂਡਰ ਫਲਾਵਰ ਨੂੰ ਅਗਰ ਤੁਸੀਂ ਚਾਰ ਮਗਜ਼ ਦੇ ਵਿੱਚ ਭੁੰਨ ਲਵੋ ਚਾਰੇ ਮਗਜ਼ ਤੇ ਲਿਵੈਂਡਰ ਫਲਾਵਰ ਇਹਨਾਂ ਨੂੰ ਦੇਸੀ ਘਿਓ 'ਚ ਭੁੰਨੋ ਵਿੱਚ ਪਾਓ 2-3 ਕਾਲੀ ਮਿਰਚਾਂ ਹੁਣ ਇਹਦੇ 'ਚ ਦੁੱਧ ਪਾ ਦਿਓ ਘਿਓ ਬਿਲਕੁਲ ਥੋੜ੍ਹਾ ਜਿਹਾ ਪਾਓ ਤੇ ਅਗਰ ਤੁਹਾਨੂੰ ਗਾਂ ਦਾ ਘਿਓ ਮਿਲ ਸਕੇ ਤੇ ਉਹ ਯੂਜ਼ ਕਰੋ ਗਾਂ ਦਾ ਘਿਓ ਨਾ ਮਿਲੇ ਤੁਸੀਂ ਓਲਿਵ ਆਇਲ ਵੀ ਯੂਜ਼ ਕਰ ਸਕਦੇ ਹੋ ਇਹਨੂੰ ਤੁਸੀਂ ਲਓ ਹਫ਼ਤੇ 'ਚ ਘੱਟੋ ਘੱਟ 2 ਵਾਰ ਜੇ ਇਹਨੂੰ ਲਿੱਤਾ ਜਾਏਗਾ ਬ੍ਰੇਨ ਨੂੰ ਵੀ ਤਾਕਤ ਦੇਵੇਗਾ ਸਾਡੀ ਇਮਿਊਨਿਟੀ ਨੂੰ ਵੀ ਸਟਰੋਂਗ ਕਰੇਗਾ ਇਹ ਵੀ ਤੁਸੀਂ ਜਿਹੜਾ ਵਾ ਇਸਤੇਮਾਲ ਕਰ ਸਕਦੇ ਹੋ ਇਹ ਚੀਜ਼ਾਂ ਨੇ ਖਾਣ ਵਾਲੀਆਂ ਲੇਕਿਨ ਇਹਨਾਂ ਦੇ ਨਾਲ ਨਾਲ ਮੈਂ ਇੱਕ ਸਿੰਪਲ ਜਿਹਾ ਹਮੇਸ਼ਾ ਗਾਈਡਲਾਈਨਸ ਆਪਣੇ ਪੇਸ਼ੈਂਟਸ ਨੂੰ ਦਿੰਦਾ ਹੁੰਦਾ ਵਾਂ ਉਹ ਬੜੀ ਵਾਰੀ ਜਦੋਂ ਮੰਨਦੇ ਨੇ ਤੇ ਬ੍ਰੇਨ ਰਿਲੈਕਸ ਵੀ ਰਹਿੰਦਾ ਵਾ ਮੈਮਰੀ ਵੀ ਇੰਪਰੂਵ ਕਰਦੀ ਉਹ ਹੈ ਕਿ ਜਿਹੜੇ ਬੈੱਡ ਤੇ ਆਪਾਂ ਸੋਨੇ ਆ ਜੇ ਤੁਸੀਂ ਨਵਾਂ ਬੈੱਡ ਤਿਆਰ ਕਰਾ ਰਹੇ ਹੋ ਆਪ ਤਿਆਰ ਕਰਵਾ ਰਹੇ ਹੋ ਤੇ ਕੋਸ਼ਿਸ਼ ਕਰੋ ਕਿ ਜਿਹੜੇ ਉਹਦੇ ਪੈਰਾਂ ਵਾਲੇ ਪਾਵੇ ਨੇ ਉਹ ਤਕਰੀਬਨ 1 ਇੰਚ ਉੱਚੇ ਹੋਣ ਸਿਰ ਵਾਲੇ ਪਾਵਿਆਂ ਦੇ ਨਾਲੋਂ ਅਦਰਵਾਈਜ਼ ਤੁਸੀਂ ਆਪਣੇ ਬੈੱਡ ਦੇ ਪੈਰਾਂ ਵਾਲੇ ਪਾਸੇ ਇੱਕ ਛੋਟੀ ਛੋਟੀ ਟਾਈਲ ਲਗਾ ਸਕਦੇ ਹੋ ਇੱਟ ਲਗਾ ਸਕਦੇ ਹੋ ਕਿਉਂਕਿ ਜਦੋਂ ਆਪਾਂ ਸੋਣਾ ਹੈ ਰਾਤੀ ਸੌਣ ਲੱਗਿਆਂ ਦੇਖੋ ਆਪਾਂ ਸਿਰਹਾਣਾ ਲੈਂਦੇ ਹਾਂ ਮੋਸਟਲੀ ਸਿਰਹਾਣਾ ਦੇ ਨਾਲ ਸਾਡਾ ਸਿਰ ਜਿਹੜਾ ਵਾ ਉਹ ਉਹਦਾ ਅਪਰ ਸਾਈਡ ਚਲੇ ਜਾਂਦਾ ਵਾ ਬੋਡੀ ਦੇ ਨਾਲੋਂ ਨਾ ਵੀ ਸਿਰਹਾਣਾ ਲਈਏ ਤਦ ਵੀ ਆਪਾਂ ਬੈਲੈਂਸ ਹੀ ਸੋਵਾਂਗੇ ਬਟ ਅਗਰ ਸਾਡਾ ਸਿਰ ਵਾਲਾ ਹਿੱਸਾ ਥੋੜ੍ਹਾ ਜਿਹਾ ਨੀਚਾ ਵਾ ਇੰਨਾ ਕੁ ਨੀਚਾ ਕਿ ਅਨਕੰਫਰਟੇਬਲ ਵੀ ਨਾ ਹੋਈਏ ਰਾਤੀ ਸੌਣ ਲੱਗਿਆਂ ਸਾਡੇ ਬ੍ਰੇਨ 'ਚ ਸਰਕੂਲੇਸ਼ਨ ਹੋਰ ਬੈਠਣ ਜਾਏਗੀ ਔਰ ਕਿਤੇ ਨਾ ਕਿਤੇ ਬ੍ਰੇਨ ਸਾਡੀ ਬੋਡੀ ਦਾ ਸਭ ਤੋਂ ਐਕਟਿਵ ਔਰਗਨ ਹੈ ਜਿਹਨੂੰ ਤਾਕਤ ਵੀ ਚਾਹੀਦੀ ਹੈ ਬਹੁਤ ਜ਼ਿਆਦਾ
और सर्कुलेशन जिन्नी बैटर जाएगी थोड़ा ब्रेन जो तुम सो के उठोगे उन्ना ही रिलैक्स हो जी। डॉक्टर साहब एक ब्रेक होर लैनी पैनी है, ब्रेक तो बाद फिर कोशिश करा कि कॉल भी लईए तो नाले अपना सवालों के जवाब भी लईए कोई होर जोड़े कोई होए तो इस तरह सा बने रहो साढ़े दर्शक भी बने रहने दर्शक कॉल कर सकते थोड़ा समा होगा ब्रेक तो बाद कॉल लैन का समा होएगा लेकिन थोड़ा होएगा असं कॉल जरूर लवेंगे जो थोड़ी कॉल आई तो जरूर लवेंगे। फिलहाल ब्रेक लेने देखते रहो जस्ट पंजाबी। हाजिर जी एक बार फिर तो फटाफट डॉक्टर साहब वाल चलते हैं तो उन्होंने गलबात करते हैं समा थोड़ा कॉल भी काफ़ी ने। डॉक्टर साहब मैं तो घड़ी का मूँह भी परले पास नहीं किया तो भी टाइम हो जाता फटाफट पता नहीं लगता तो कॉल लै लें जी हम बाकी गल तो समा मेरे ख्याल नहीं हो। हैलो सत श्रीकाल जी तुम आ रहे हो जी। हाँ जी जगी जी मैं डॉक्टर साहब तो पूछना सी जी कि मेरा ना ब्लड प्रेशर बहुत हाई रहता है लाइक दो चार दिन तो मैं चेक कर रही हूं जी तो काफी हाई रहता तो उसके लिए कोई घरेलू नुस्खा हो जी। डॉक्टर साहब ब्लड प्रेशर एक हाँ एक तो देखो जी आप नमक बिल्कुल घटा देना वा इमीडिएटली और अगर बड़ा दिल करे भी तो काला नून आप पा सकते हैं अपनी सब्जी अंदर। दूजा जरा धनिया वै सुक्का सुक्का धनिया आप कोशिश करनी है कि राति आप पानी च भिओ लीए अद्धा चम्मच पा सकते हो तो सवेरे जो पानी है वह पी लो निर्णय काल से। तीजी चीज जी करनी है आप हमने भी गल की कॉन्स्टिपेशन भी नहीं रहन देनी तो सौंफ जरूर खानी है खाने तो बाद सौंफ ਇਹਦਾ ਇਸਤੇਮਾਲ ਜ਼ਰੂਰ ਕਰੋ। ਕੀ ਕਹਿੰਦਾ ਸੀਤਲੀ ਗਰਮ ਇਸ ਤਰ੍ਹਾਂ ਕਰੀਦਾ ਉਹਨੂੰ ਹਾਂਜੀ ਅੱਛਾ ਲੰਬਾ ਸਾਹ ਅੰਦਰ ਖਿੱਚਿਆ ਜ਼ੁਬਾਨ ਬਾਹਰ ਕੱਢ ਕੇ ਔਰ ਉਸ ਤੋਂ ਬਾਅਦ ਨੱਕ ਦੇ ਰਾਹੀਂ ਕੱਢ ਦਿੱਤਾ ਜੀ ਘੱਟੋ ਘੱਟ 10 ਮਿੰਟ ਸੀਤਲੀ ਗਰਮ ਕਰੋ ਇਹ ਸਾਰੀਆਂ ਚੀਜ਼ਾਂ ਕਰੋ 140 150 ਤੱਕ ਜਾ ਰਿਹਾ ਹੋਏਗਾ ਤੇ ਆਪੇ ਕਾਬੂ ਆ ਜਾਏਗਾ ਬਹੁਤ ਲੱਗੇ ਕਿ ਤੰਗ ਕਰ ਰਿਹਾ ਫਿਰ ਇੱਕ ਕੈਪਸੂਲ ਆਉਂਦੇ ਨੇ ਹਿਰਦੇ ਵੈਜੀ ਕੈਪਸੂਲਸ ਫਿਰ ਤੁਸੀਂ ਉਹ ਯੂਜ਼ ਕਰ ਸਕਦੇ ਹੋ ਵਰਨਾ ਇਹਨਾਂ ਚੀਜ਼ਾਂ ਨਾਲ ਤੁਸੀਂ ਦੇਖੋਗੇ ਕਿ ਆਪਣੇ ਆਪ ਹੀ ਇਹ ਕੰਟਰੋਲ ਹੋ ਜਾਏਗਾ ਜੀ। ਹੈਲੋ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਰਹੋ ਜੀ 407 Area Code। ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਤੁਸੀਂ ਆਉਂਦੇ ਰਹੋ ਕੀ ਸਵਾਲ ਤੁਹਾਡਾ ਜੀ ਡਾਕਟਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਰ ਮੇਰਾ ਠੀਕ ਹੈ ਮੈਂ ਤਨਵੀਰ ਗੱਲ ਕਰ ਰਹੀ ਹਾਂ ਜੀ। ਹਾਂਜੀ ਮੈਂ ਡਾਕਟਰ ਨਵਦੀਪ ਸ਼ਰਮਾ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਸਪੈਸ਼ਲੀ ਮੈਂ ਕਾਲ ਇਸ ਲਈ ਕੀਤੀ ਅੱਜ ਜੀ। ਹਾਂਜੀ ਮੇਰਾ ਡਾਇਬੀਟੀਜ਼ ਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਉਹਨਾਂ ਕੋਲ ਨਾ ਜੀ ਔਰ ਮੇਰੀ ਸਿਸਟਰ ਦਾ ਆਰਥਰਾਈਟਿਸ ਦਾ। ਅੱਛਾ ਜੀ ਠੀਕ ਹੈ ਤੇ ਹੁਣ ਅਸੀਂ ਕਾਫੀ ਬੈਟਰ ਆ ਪਹਿਲਾਂ ਨਾਲੋਂ ਠੀਕ ਹੈ ਤੇ ਮੈਂ ਸਪੈਸ਼ਲੀ ਕਾਲ ਅੱਜ ਇਸ ਲਈ ਕੀਤੀ ਹੈ ਸਿਰਫ ਉਹਨਾਂ ਦਾ ਧੰਨਵਾਦ ਕਰਨ ਲਈ ਜੀ। ਚਲੋ ਥੈਂਕ ਯੂ ਜੀ ਤੁਹਾਡਾ ਜ਼ਰੂਰ ਫੀਡਬੈਕ ਵੀ ਸਾਡੇ ਦਰਸ਼ਕਾਂ ਨੂੰ ਮੈਂ ਚਾਹਾਂਗਾ ਵੀ ਜ਼ਰੂਰ ਦੇਣੀ ਚਾਹੀਦੀ ਫੀਡਬੈਕ ਇਹਦੇ ਨਾਲ ਬਾਕੀ ਨੂੰ ਹੌਸਲਾ ਮਿਲਦਾ ਬਾਕੀ ਨੂੰ ਪਤਾ ਲੱਗਦਾ। ਚਲੋ ਬਹੁਤ ਬੜੀ ਮਿਹਰਬਾਨੀ ਜੀ ਤੁਹਾਡੀ ਬਹੁਤ ਮਿਹਰਬਾਨੀ ਜੀ ਬਹੁਤ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਜੀ। ਚਲੋ ਜੀ ਵੈਸੇ ਸਾਨੂੰ ਵੀ ਉਹਦਾ ਕਈ ਵੈਸੇ ਫੋਨ ਕਰਕੇ ਤਾਂ ਗੱਲ ਕਰਦੇ ਨੇ ਇੱਥੇ ਔਨ ਏਅਰ ਫਿਰ ਜਦੋਂ ਜਿਹੜਾ ਬੰਦਾ ਠੀਕ ਹੋ ਗਿਆ ਉਹ ਨਹੀਂ ਕਰਦਾ ਕਹਿੰਦੇ ਠੀਕ ਹੋ ਗਿਆ ਹੁਣ ਤਾਂ ਕੀ ਲੋੜ ਹੈਗੀ ਆ। ਅਤੇ ਅੱਛਾ ਡਾਕਟਰ ਸਾਹਿਬ ਇੱਕ ਇਹ ਜਿਹੜੀ ਇਹਨਾਂ ਨੇ ਇੱਕ ਸ਼ੂਗਰ ਦਾ ਸੀ ਸਾਨੂੰ ਕਿਸੇ ਨੇ ਪੁੱਛਿਆ ਵੀ ਮੈਂ ਕਦੇ ਦਵਾਈ ਵੀ ਖਾਂਦੇ ਹਾਂ ਮਿੱਠਾ ਵੀ ਨਹੀਂ ਖਾਂਦੇ ਫਿਰ ਵੀ 160 to 200 ਰਹਿੰਦੀ ਆ। ਵਾਕ ਚੱਲਣਾ ਚੱਲਣਾ ਬਹੁਤ ਜ਼ਰੂਰੀ ਹੈ ਅਗਰ ਆਪਾਂ ਸ਼ੂਗਰ 'ਚ ਠੀਕ ਰਹਿਣਾ ਦਵਾਈ ਖਾਣੀ ਉਨਾ ਹੀ ਜ਼ਰੂਰੀ ਹੈ ਪੈਦਲ ਚੱਲਣਾ। ਆਪਾਂ ਕੋਈ ਵੀ ਦਵਾਈ ਸ਼ੂਗਰ 'ਚ ਖਾ ਲਈਏ ਅਗਰ ਆਪਾਂ ਵਾਕ ਨਹੀਂ ਕਰ ਰਹੇ ਤੇ ਆਪਾਂ ਬਿਮਾਰੀਆਂ ਨੂੰ ਨਿਉਤਾ ਦੇ ਰਹੇ ਹਾਂ। ਮੇਰੀ ਰਿਕੁਐਸਟ ਹੈ ਉਹਨਾਂ ਸਾਰੇ ਲੋਕਾਂ ਨਾਲ ਜਿਹੜੇ ਡਾਇਬਿਟਿਕ ਨੇ ਪਲੀਜ਼ ਵਾਕ ਜ਼ਰੂਰ ਕਰਿਆ ਕਰੋ। ਦੂਜਾ ਅਗਰ ਤੁਸੀਂ ਕਣਕ ਦੀ ਜਗ੍ਹਾ ਕੰਗਣੀ ਕੋਦੋ ਜਵਾਰ ਰਾਗੀ ਇਹੋ ਜਿਹੇ ਜਿਹੜੇ ਮਿਲਟਸ ਨੇ ਆਪਣੀ ਡਾਇਟ 'ਚ ਸ਼ਾਮਿਲ ਕਰ ਸਕਦੇ ਹੋ ਉਹ ਜ਼ਰੂਰ ਕਰੋ। ਉਹਨਾਂ ਦਾ ਗਲਾਈਕੇਮਿਕ ਇੰਡੈਕਸ ਘੱਟ ਹੁੰਦਾ ਵਾ ਇੱਕ ਡਾਇਬਿਟਿਕ ਪੇਸ਼ੈਂਟ ਵਾਸਤੇ ਬਹੁਤ ਵਧੀਆ ਹੁੰਦੇ ਨੇ। ਇਹ ਦੋ ਬਦਲਾਵ ਕਰ ਲਵੋ ਦਵਾਈਆਂ ਬਾਅਦ ਦੀ ਗੱਲ ਹੈ ਇਹ ਦੋ ਬਦਲਾਵ ਸਭ ਤੋਂ ਪਹਿਲੇ ਜ਼ਰੂਰੀ ਚੀਜ਼ ਨੇ ਜੀ। ਅਤੇ ਇੱਕ ਆਖਰੀ ਸਵਾਲ ਹੈਗਾ ਜੀ ਇਹ ਵੀ ਸਾਡੇ ਸੀਗੇ ਕਿਰਨ ਸ਼ਰਮਾ ਸੀਗੇ ਕੋਈ ਉਹਨਾਂ ਨੇ ਉਹ ਕਹਿੰਦੇ ਵੀ ਇਹ ਬਲੱਡ ਪ੍ਰੈਸ਼ਰ ਜੇ ਆਪਣਾ ਸ਼ੂਗਰ ਵਾਲੀ ਪ੍ਰੋਬਲਮ ਹੈਗੀ ਆ ਅਤੇ ਔਲਾ ਦਾ ਮੁਰੱਬਾ ਖਾ ਸਕਦੇ ਹਾਂ ਧੋ ਕੇ ਕਹਿੰਦੀ ਮੈਂ ਖਾ ਲੈਂਦੀ ਹਾਂ। ਧੋਣ ਦੀ ਜਗ੍ਹਾ ਦੇਖੋ ਜੇ ਤੁਹਾਡਾ ਬਲੱਡ ਸ਼ੂਗਰ ਲੈਵਲ 140 ਤੋਂ ਘੱਟ ਰਹਿ ਰਿਹਾ 140 ਤੋਂ ਉੱਪਰ ਹੈ ਫਿਰ ਤੇ ਕਿਸੇ ਵੀ ਫਾਰਮ 'ਚ ਨਹੀਂ ਖਾ ਸਕਦੇ। 140 ਤੋਂ ਘੱਟ ਤੁਹਾਡਾ ਅਗਰ ਫਾਸਟਿੰਗ ਰਹਿ ਰਿਹਾ ਵੈ ਰਾਤੀ ਪੂਰਾ ਤੁਹਾਨੂੰ ਪਾਣੀ 'ਚ ਡੁਬੋ ਕੇ ਰੱਖਣਾ ਪਏਗਾ ਉਹਨੂੰ ਤਾਂ ਪੂਰਾ ਮਿੱਠਾ ਜਿਹਾ ਪੂਰਾ ਨਿਕਲ ਜਾਏ। ਸਵੇਰੇ ਫਿਰ ਤੁਸੀਂ ਜਿਹੜਾ ਵੈ ਉਹਨੂੰ ਇਸਤੇਮਾਲ ਕਰ ਸਕਦੇ ਹੋ ਇੱਕ ਪੀਸ ਲੈ ਸਕਦੇ ਹੋ ਲੇਕਿਨ ਸਿਰਫ ਤਦ ਜੇ 140 ਤੋਂ ਫਾਸਟਿੰਗ ਤੁਹਾਡੀ ਘੱਟ ਰਹਿੰਦੀ ਹੈ ਤਾਂ ਅਦਰਵਾਈਜ਼ ਕਿਸੇ ਹੋਰ ਫਾਰਮ ਦੇ ਵਿੱਚ ਖਾ ਸਕਦੇ ਔਲੇ ਜਾਂ ਮਤਲਬ ਅਚਾਰ ਖਾ ਸਕਦੇ ਆ ਜਾਣਕਾਰੀ ਤੁਸੀਂ ਦਿੱਤੀ ਹੈ ਸਿਹਤ ਬਾਰੇ ਔਰ ਸਿਹਤ ਦੀ ਜਾਣਕਾਰੀ ਜਿਹੜੀ ਸਭ ਤੋਂ ਵੱਡੀ ਜਾਣਕਾਰੀ ਇਹ ਹੁੰਦੀ ਹੈ। ਤੁਹਾਡਾ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ। ਡਾਕਟਰ ਨਵਦੀਪ ਸ਼ਰਮਾ ਜੀ ਨਾਲ ਗੱਲ ਕਰ ਰਹੇ ਸੀ ਅਸੀਂ ਅਤੇ ਨਾਲ ਦੀ ਨਾਲ ਬਹੁਤ ਸਾਰੀਆਂ ਗੱਲਾਂ, ਤੁਸੀਂ ਵੀ ਤੁਹਾਡਾ ਕੋਈ ਜਿਹੜਾ ਸਵਾਲ ਹੋਵੇ ਜਿਨ੍ਹਾਂ ਦੀਆਂ ਗੱਲਾਂ ਰਹਿ ਗਈਆਂ ਹੋਣ। ਮੈਂ ਦੇਖ ਰਿਹਾ ਸੀ ਦੋ ਤਿੰਨ ਮਿਸ ਗੱਲਾਂ ਆ ਰਹੀਆਂ ਸੀ, ਫਿਰ ਕੱਟ ਜਾਂਦੇ ਸੀ, ਸ਼ਾਇਦ ਕੋਈ ਕਰ ਰਹੇ ਸੀਗੇ, ਤਾਂ ਡਾਕਟਰ ਸਾਹਿਬ ਨੂੰ ਉਹਨਾਂ ਦਾ ਨੰਬਰ ਜਿਹੜਾ ਸਕਰੀਨ 'ਤੇ ਆ ਉੱਥੇ ਤੁਸੀਂ ਕਾਲ ਕਰ ਸਕਦੇ ਹੋ, ਉੱਥੇ ਕੋਈ ਵੀ ਗੱਲ ਚਾਹੁੰਦੇ ਹੋ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਤੇ ਫਿਲਹਾਲ ਉਮੀਦ ਕਰਦੇ ਹਾਂ ਇਹਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ। ਮੈਨੂੰ ਜਗਤਾਰ ਸਿੰਘ ਜੱਗੀ ਨੂੰ ਹੁਣ ਆਗਿਆ ਦਿਓ। ਈਮੇਲ ਆਈ ਡੀ ਜਿਹੜੀ ਮੇਰੀ ਹੈਗੀ ਹੈ 200@jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਅਤੇ ਨਾਲ ਦੇ ਮੇਰਾ ਸੈੱਲ ਨੰਬਰ ਸਾਰਿਆਂ ਕੋਲ ਹੈਗਾ 209-450-3350, ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।